السلام علیکم ورحمۃ اللہ وبرکاتہ. الحمد للہ الحمد للہ نحمده ونستعینه ونستغفره ونعوذ باللہ من شرور انفسنا ومن سیئات اعمالنا من یهده اللہ فلا مضل له ومن یضلله فلا هادی له واشهد ان لا اله الا الله واشهد ان محمدا عبده ورسوله أما بعد فإن خير الحديث كتاب الله وخير الهدي هدي محمد وشر الأمور محدثاتها وكل محدثة بدعة وكل بدعة ضلالة وكل ضلالة في النار. اللهم صل على محمد وعلى آل محمد كما صليت على إبراهيم وعلى آل إبراهيم إنك حميد مجيد. اللهم بارك على محمد وعلى آل محمد كما باركت على إبراهيم وعلى آل إبراهيم إنك حميد مجيد. رب اشرح لي صدري ويسر لي أمري واحلل عقدة من لساني يفقه قولي. اللهم انفعني بما علمتني وعلمني ما ينفعني وزدني علما. أعوذ بالله من الشيطان الرجيم. بسم الله الرحمن الرحيم. وإذا سألك عبادي عني فإني قريب أجيب دعوة الداع إذا دعان فليستجيبوا لي وليؤمنوا بي لعلهم يرشدون. هر قسم دی حمد و ثنا کبریائی و برائی دلائق اللہ وحدہ لا شریک دی ذات پاک ہے
तमाम किस्म दियां वड़ियाईयां तारीफां तस्बीह हो तहलील दे तमाम कलिमात तमजीदो तकदीस दे तमाम कलिमात अल्लाह वहदहु ला शरीक दी जाते गिरामी दे नाल खास ने। उसे ही अल्लाह दा फजलो करम इनाम और साढ़े ते उस दी रहमत है जिन्हें सानू जिंदगी अता फरमाई सेहत अता फरमाई जरूरियात जिंदगी अता फरमाइया खान वास्ते मुख्तलिफ रंगा रंग दे खाने फल ते मेवाजात और पीन वास्ते खुश जायका मशहूर कुन मशरूब अल्लाह ने साडे वास्ते पैदा फरमाए। दरूदो सलाम आका इनामदार ताजदार मदीना सैयद वल्द आदम सर चश्मा सबरो रजा मंबा रुशदो हुदा शफील मुज़निबीन रहमतल लिल आलमीन जनाब मोहम्मद मुस्तफा सल्लल्लाहु अलैहि व आलिहि वसल्लम दी सोनी मुकद्दस मुतहर आला अरफा जाते अल्लाह रहीम व करीम दरूद व सलाम दी बरखा नादल फरमाए अपने नबी दी जात ते अपने नबी दी आल ते और आप दे असहाब ते भी अल्लाह पाक करोड़ों मरतबा रहमतां दी नादल फरमाए। सामईन मोहतरम पिछले खुतबा जुमा के अंदर भी दुआ दे हवाले दे नाल मैं चंद गुजारशात आप अहबाब के सामने रखिया। मेरे नबी अलैहिस्सलातो सलाम ने किस तरह अपनी उम्मत वास्ते अल्लाह के सामने रो रो के दुआवां कीतियां यक बार की इक्के मरतबा ही जिस तरह पहलिया उम्मता ते अजाब आया ते सारे दे सारे बर्बाद हो गए उन्हां दे अंदरों कोई एक भी ना बच सकिया। कई कौमां दे अंदर चंद अफराद बच सके नबी पाक सल्लल्लाहु अलैहि वसल्लम ने भी अल्लाह अगे दुआ की थी मेरे परवरदिगार मेरी उम्मत नूं भी इस तरह सारी नूं इकट्ठी नूं बर्बाद ना करी। नबी पाक फरमांदे ने मैं ख्वाब के अंदर उम्मतां वेखियां मैनू दिखाए गए पिछले नबी मैं वेखना कोई नबी कल्ला ही तुरिया जा रहा है किसी दे मगर दो बंदे ने किसी दे मगर चार ने किसी दे मगर दस बंदे ने सारी जिंदगी वह मेहनत करते रह लोगों नूं अल्लाह का पैगाम सुनाते रह ते उन्हां दी सारी जिंदगी दी मेहनत ते कमाई की है चंद बंदे उन्हां दी बात मनन वास्ते तैयार होए ने। नबी पाक सल्लल्लाहु अलैहि वसल्लम फरमांदे ने फिर उस तो बाद मैनू एक उम्मत दिखाई गई जिहड़ी खासी वड्डी तादाद दे अंदर है ते मैं सोचिया जिड्डी वड्डी है उम्मत है लगता है मेरी उम्मत है तो नबी पाक सल्लल्लाहु अलैहि वसल्लम दस्या गया ऐ अल्लाह दे रसूल तुहाडी उम्मत नहीं ए मूसा अलैहि सलातो वसलाम दी उम्मत है। नबी पाक फरमांदे ने उस तो बाद अल्लाह ताला ने मैनू इन्नी वड्डी एक जमात दिखाई उम्मत दिखाई जड़ी जमीन दे तूलो अरज ते फैली है जिथों तक नजर जाती है उतों तक इंसान ही इंसान नजर आ रहे हैं हत्ता के उफक दे किनारियां तक मैं उन्हां दियां गर्दना देखिया मैं उन्हां इंसाना दे सर वेखे ते मैनू दसिया गया ऐ अल्लाह दे नबी ए तुहाडी उम्मत है
ਇਹਦੇ ਵਿੱਚੋਂ ਅੱਲਾ ਨੇ 70,000 ਐਸਾ ਬੰਦਾ ਜਿਨ੍ਹਾਂ ਨੂੰ ਬਗੈਰ ਹਿਸਾਬ ਤੋਂ ਹੀ ਅੱਲਾ ਨੇ ਜੰਨਤ ਦਾ ਦਾਖਲਾ ਅਤਾ ਕਰ ਦੇਣਾ ਹੈ। ਹਜ਼ਰਾਤ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਹਜ਼ਰਤ ਇਬਰਾਹੀਮ ਦੀਆਂ ਦੁਆਵਾਂ ਪੜ੍ਹਦੇ ਨੇ, ਈਸਾ ਅਲੈਹਿ ਸਲਾਮ ਦੀਆਂ ਦੁਆਵਾਂ ਪੜ੍ਹਦੇ ਨੇ ਅਤੇ ਰੋ ਪੈਂਦੇ ਨੇ, ਅੱਲਾ ਮੇਰੀ ਉਮਤ ਤਾਂ ਕੀ ਬਣੇਗਾ। ਅੱਲਾ ਪਾਕ ਨੇ ਫਰਿਸ਼ਤੇ ਨੂੰ ਘੱਲਿਆ ਕਿ ਜਾ ਮੇਰੇ ਨਬੀ ਨੂੰ ਪੁੱਛ ਕਿਉਂ ਰੋਣਾ। ਫਰਿਸ਼ਤਾ ਆਇਆ, ਆਣ ਕੇ ਅਰਜ਼ ਕਰਦਾ, ਅੱਲਾ ਦੇ ਰਸੂਲ, ਅੱਲਾ ਦਾ ਪੈਗਾਮ ਹੈ, ਤੁਹਾਡੀਆਂ ਅੱਖਾਂ ਦੇ ਵਿੱਚ ਆਂਸੂ ਕਿਉਂ ਨੇ, ਕਿਉਂ ਰੋ ਰਹੇ ਹੋ। ਆਕਾ ਫਰਮਾਉਂਦੇ ਨੇ ਮੈਨੂੰ ਅੱਲਾ ਦੇ ਅਜ਼ਾਬ ਨਜ਼ਰ ਆਉਂਦੇ ਨੇ ਅਤੇ ਆਪਣੀ ਉਮਤ ਦਾ ਹਾਲ ਨਜ਼ਰ ਆਉਂਦਾ ਹੈ ਅਤੇ ਮੇਰਾ ਦਿਲ ਡੁੱਬਦਾ, ਮੈਂ ਪਰੇਸ਼ਾਨ ਹਾਂ। ਕਿਆਮਤ ਵਾਲੇ ਦਿਨ ਆਖਰਤ ਦੇ ਅਜ਼ਾਬ ਦੇ ਅੰਦਰ ਮੇਰੀ ਉਮਤ ਕੀ ਕਰੇਗੀ ਅਤੇ ਮੈਂ ਦੁਆ ਕਰਨਾ ਅੱਲਾ ਮੇਰੀ ਉਮਤ ਨੂੰ ਬਚਾ ਲਈ, ਮੇਰੀ ਉਮਤ ਨੂੰ ਆਖਰਤ ਦੇ ਅਜ਼ਾਬ ਤੋਂ ਬਚਾ ਲਈ। ਆਕਾ ਅਲੈਹਿ ਸਲਾਤੁ ਵਸਲਾਮ ਫਰਮਾਉਂਦੇ ਨੇ ਮੈਨੂੰ ਫਰਿਸ਼ਤੇ ਨੇ ਫਿਰ ਕਿਹਾ ਅੱਲਾ ਦਾ ਪੈਗਾਮ ਹੈ, ਸੋਹਣਿਆ ਰੋ ਨਾ, ਦਿਲ ਨਾ ਛੋਟਾ ਕਰ, ਪਰੇਸ਼ਾਨ ਨਾ ਹੋ, ਅੱਲਾ ਦਾ ਪੈਗਾਮ ਹੈ। ਅੱਲਾ ਫਰਮਾਉਂਦੇ ਨੇ ਇਹ ਮੇਰੇ ਮਹਿਬੂਬ ਪੈਗੰਬਰ, ਅਸੀਂ ਤੈਨੂੰ ਤੇਰੀ ਉਮਤ ਦੇ ਬਾਰੇ ਖੁਸ਼ ਕਰ ਦੇਵਾਂਗੇ। ਆਕਾ ਫਰਮਾਉਂਦੇ ਨੇ ਅਸੀਂ ਸਾਰਿਆਂ ਤੋਂ ਬਾਅਦ 'ਚ ਆਏ ਹਾਂ, ਮੇਰੇ ਤੋਂ ਪਹਿਲਾਂ ਸਾਰੇ ਨਬੀ ਗੁਜ਼ਰ ਚੁੱਕੇ ਨੇ, ਮੇਰੀ ਵਾਰੀ ਸਭ ਤੋਂ ਬਾਅਦ 'ਚ ਆਈ ਹੈ, ਮੇਰੀ ਉਮਤ ਦੀ ਵਾਰੀ ਸਭ ਤੋਂ ਬਾਅਦ 'ਚ ਆਈ ਹੈ, ਪਰ ਅੱਲਾ ਜੰਨਤ ਦਾ ਦਾਖਲਾ ਸਾਨੂੰ ਸਭ ਤੋਂ ਪਹਿਲਾਂ ਅਤਾ ਫਰਮਾਏਗਾ। ਜੰਨਤ ਦੇ ਦਰਬਾਰ ਨੂੰ ਅੱਲਾ ਕਹੇਗਾ ਓਨੀ ਦੇਰ ਤੱਕ ਤੂੰ ਜੰਨਤ ਦਾ ਦਰਵਾਜ਼ਾ ਨਹੀਂ ਖੋਲਣਾ ਜਿੰਨੀ ਦੇਰ ਤੱਕ ਮੇਰਾ ਮੁਹੰਮਦ ਨਾ ਆ ਜਾਏ ਸੱਲੱਲਾਹੁ ਅਲੈਹਿ ਵਸੱਲਮ। ਹਜ਼ਰਾਤ ਗੱਲ ਕਰਨ ਦਾ ਮਕਸਦ ਇਹ ਕਿ ਨਬੀ ਨੂੰ ਆਪਣੀ ਉਮਤ ਦੀ ਬੜੀ ਫਿਕਰ ਹੈ। ਅੱਲਾ ਦੇ ਨਬੀ ਆਪਣੀ ਉਮਤ ਵਾਸਤੇ ਬੜੀਆਂ ਦੁਆਵਾਂ ਕਰਦੇ ਨੇ ਅਤੇ ਆਸਮਾਨ ਵਾਲੇ ਰੱਬ ਨੇ ਵੀ ਆਖਿਆ ਸੋਹਣਿਆ ਪਰੇਸ਼ਾਨ ਹੋਣ ਦੀਆਂ ਜ਼ਰੂਰਤਾਂ ਕੋਈ ਨਹੀਂ, ਗਮਜ਼ਦਾ ਹੋਣ ਦੀ ਲੋੜ ਕੋਈ ਨਹੀਂ, ਪਰੇਸ਼ਾਨ ਨਾ ਹੋਇਆ ਕਰ। ਆਸਮਾਨ ਵਾਲਾ ਰੱਬ ਕਹਿੰਦਾ ਐ ਮੇਰੇ ਮਹਿਬੂਬ ਪੈਗੰਬਰ ਜਨਾਬ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਸੋਹਣਿਆ ਗਮਜ਼ਦਾ ਨਾ ਹੋਇਆ ਕਰ। ਅੱਲਾ ਕਹਿੰਦੇ ਨੇ ਮੈਂ ਤੇਰੀ ਉਮਤ ਦੇ ਬਾਰੇ ਤੇਰਾ ਦਿਲ ਖੁਸ਼ ਕਰ ਦੇਵਾਂਗਾ ਤੇ ਸੋਹਣਾ ਨਬੀ ਸਾਰੀ ਜ਼ਿੰਦਗੀ ਆਪਣੀ ਉਮਤ ਨੂੰ ਦੁਆਵਾਂ ਹੀ ਦਿੰਦਾ ਗਿਆ ਏ, ਇਕੱਲਿਆਂ ਇਕੱਲਿਆਂ ਨੂੰ ਵੀ ਦੁਆ ਦਿੱਤੀ ਏ ਅਤੇ ਇਜਤਮਾਈ ਤੌਰ 'ਤੇ ਸਾਰਿਆਂ ਇਕੱਠਿਆਂ ਨੂੰ ਵੀ ਮੇਰੇ ਆਕਾ ਅਲੈਹਿ ਸਲਾਮ ਦੁਆਵਾਂ ਦਿੰਦੇ ਗਏ ਨੇ। ਅੱਲਾਹੁ ਅਕਬਰ ਅੱਲਾ। ਉਹ ਇਹੋ ਜਿਹਾ ਇਹ ਨਬੀ ਏ, ਇਸਰਾ ਦਾ ਹਸਾਸ ਨਬੀ ਏ, ਹਰ ਮੌਕੇ 'ਤੇ ਆਪਣੀ ਉਮਤ ਨੂੰ ਕੋਈ ਨਾ ਕੋਈ ਦੁਆ ਦੇ ਕੇ ਗਿਆ ਏ, ਕਿਉਂਕਿ ਦੁਆ ਅਰਸ਼ ਵਾਲੇ ਰੱਬ ਨੂੰ ਬੜੀ ਪਸੰਦ ਏ। ਅਰਸ਼ ਵਾਲਾ ਅੱਲਾ ਦੁਆਵਾਂ ਨੂੰ ਬੜਾ ਪਸੰਦ ਕਰਦਾ ਹੈ। ਮੇਰੇ ਔਰ ਤੁਸਾਂ ਦੇ ਪੀਰੋ ਮੁਰਸ਼ਦ ਜਨਾਬ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਫਰਮਾਉਂਦੇ ਨੇ ਉਹ ਜਿਹੜਾ ਬੰਦਾ ਅੱਲਾ ਕੋਲੋਂ ਦੁਆ ਨਹੀਂ ਕਰਦਾ, ਜਿਹੜਾ ਬੰਦਾ ਅੱਲਾ ਕੋਲੋਂ ਮੰਗਦਾ ਨਹੀਂ ਏ, ਜਿਹੜਾ ਬੰਦਾ ਅੱਲਾ ਕੋਲੋਂ ਸਵਾਲ ਨਹੀਂ ਕਰਦਾ, ਅੱਲਾ ਉਸ ਬੰਦੇ ਨਾਲ ਨਾਰਾਜ਼ ਹੁੰਦੇ ਨੇ, ਅੱਲਾ ਉਸ ਬੰਦੇ 'ਤੇ
नाराज हो जाते ने जेड़ा अल्लाह कोलो मंगदा नहीं है, अल्लाह कोलो सवाल नहीं करता। आ मैं तेनू कुरान पढ़ के सुनावा। अल्लाह फरमांदे ने वा इजा साला का इबादी अन्नी फा इन्नी करीब उजीबु दावत दाइजादान फल्यस्तजीबूली वल्युमिनू भी लालहुम यर्शदू। तेरे कोलो कोई भी बंदा एक गल पूछे अल्लाह किन्नी को दूर है, अल्लाह सुनदा है के नहीं, अल्लाह कबूल करदा है के नहीं, ते मेरे सोनिया उनु दस दे फा इन्नी करीब। मैं बंदिया दे बड़ा ही नेड़े हाँ, मैं बंदिया दे बड़ा ही करीब हाँ। ओ जीबु दावत दा इजादार फल्यस्तजीबूली वल्युमिनू भी। अल्लाह फरमाते ने इन्हां नूं दस दे जदों भी कोई बंदा मेरे सामने दुआ करदा है, आसमान वाला रब कहिंदे ने मैं अरशां ते सुन भी लैना कबूल भी कर लैना। जिंदगी दे अंदर जमीन दे किसे टुकड़े दे अंदर किसे भी जगह दे अंदर किसे भी टाइम किसे भी वक्त सुबह होए रात होए दोपहर होए जलवत होए खलवत होए अकेला होए लोगों के नाल मिलके दुआ करे। अल्लाह फरमांदे ने जिवें भी दुआ करेगा मैं अर्श वाला रब तेरी दुआ नू अर्शा ते सुन भी लांगा ते कबूल भी कर लवांगा। मेरे कोल इस सारियां ताकतां मौजूद ने। अल्लाहु अकबर अल्लाह अल्लाह जुल जलाल फरमांदे ने ऐ इंसाना इस गम दे अंदर ना पिया कर, पता नहीं अल्लाह तेरे तो घरे किन्ना कु दूर है, अल्लाह तेरी सुनदा है के नहीं। आसमान वाला रब कहिंदा वनहनु अकरबु इलैही मिन हबलिल वरीद। ऐ बंदिया मैं तेरी शारग जिथों तू बोलना सा लैना ये नालों भी मैं करीब हाँ, ये नालों भी मैं नज़दीक हाँ। अल्लाह दे सामने दुआ करन लई किसे नू विच खड़ा करन दी भी लोड़ नहीं, अल्लाह दे सामने दुआ करन लई किसे दे नू किसे दी सिफारिश पाउन दी भी लोड़ नहीं। अजे में दुनिया ते किसे अफसर नो मिलना ते थल्ले वाले अमले दे अगे तरले पौना कि मेरी अफसर नाल गल करा दो, ओ चलिया कदी सोचिया कर अफसर नो पता नहीं आन वाला कौन है, पर अर्श वाले अल्लाह नो पता है मंगन वाला कौन है ते की मंगदा पिया है। अल्लाह नो सारिया गल्लां दा पता है। अल्लाह फरमांदे ने ओ जी दावत इजादार और जदों भी कोई आवाज मारन वाला मैनू पुकार दे आवाज देंदा मैं ओदी पुकार नू सुन भी लैना कबूल भी कर लैना। अब है ना बंदे आंदे ने दुआ मंगदे आ देर हो जाए ना तो थोड़ा जा टाइम लग जाए तो बंदे आंदे ने पता नहीं अल्लाह सुनदा नहीं, अल्लाह मेरी सुनदा नहीं, अल्लाह ने पता नहीं मेरिया कितों सुनिया ने। और चलिया अल्लाह जदों तू बोलना अल्लाह उदों ही सुन लैंदा, और जड़िया तू गल्ला जबान चो बोलना वो तो रब सुनदा ही सुनदा, और जड़िया तू अपने दिल में सोचना अल्लाह की जात उन्होंने भी सुन लैंदा। उहदे कोल इन्नियां ताकतां ने
ਉਹ ਇੰਨੀਆਂ ਕੁਦਰਤਾਂ ਦਾ ਮਾਲਕ ਏ। ਔਰ ਮੇਰੇ ਔਰ ਤੁਸਾਂ ਦੇ ਪੀਰੋ ਮੁਰਸ਼ਦ ਜਨਾਬ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਫਰਮਾਉਂਦੇ ਨੇ, ਅੱਲਾ ਜ਼ੁਲ ਜਲਾਲ ਵਲ ਇਕਰਾਮ ਆਸਮਾਨੇ ਦੁਨੀਆ ਤੇ ਆ ਕੇ ਜਦੋਂ ਅੱਧੀ ਰਾਤ ਦਾ ਟਾਈਮ ਹੁੰਦਾ, ਆਸਮਾਨੇ ਦੁਨੀਆ ਤੇ ਆ ਕੇ ਆਵਾਜ਼ਾਂ ਲਗਾਉਂਦੇ ਨੇ। ਅੱਲਾ ਦੇ ਪਾਕ ਪੈਗੰਬਰ ਅਲੈਹਿ ਸਲਾਤੁ ਵਸਲਾਮ ਫਰਮਾਉਂਦੇ ਨੇ, ਯਾਂਜ਼ਿਲੁ ਰੱਬੁਨਾ ਤਬਾਰਕ ਵਤਾਲਾ ਹੀਨ ਯਬਕਾ ਸੁਲੁਸੁਲ ਲੈਲ ਅਲ ਆਖਰ। ਪਾਕ ਪੈਗੰਬਰ ਫਰਮਾਉਂਦੇ ਨੇ ਜਦੋਂ ਅੱਧੀ ਰਾਤ ਲੰਘ ਜਾਂਦੀ ਏ, ਇੱਕ ਰਾਤ ਦਾ ਹਿੱਸਾ ਬਾਕੀ ਰਹਿ ਜਾਂਦਾ, ਆਸਮਾਨ ਵਾਲਾ ਰੱਬ ਆਸਮਾਨੇ ਦੁਨੀਆ ਤੇ ਤਸ਼ਰੀਫ ਲੈ ਆਉਂਦਾ ਤੇ ਆਸਮਾਨੇ ਦੁਨੀਆ ਤੇ ਆ ਕੇ ਆਵਾਜ਼ ਲਾਉਂਦਾ, ਉਹ ਦੁਨੀਆ ਦੇ ਅੰਦਰ ਸੋਨੇ ਵਾਲੋ, ਉਹ ਦੁਨੀਆ ਦੇ ਅੰਦਰ ਆਪਣੀ ਨੀਂਦ ਦੇ ਮਜ਼ੇ ਲੈਣ ਵਾਲੋ, ਮਯਦਰੂਨੀ ਫਅਸਤਜਿਬ ਲਹੂ, ਉਹ ਕਿਹੜਾ ਜਿਹੜਾ ਮੇਰੇ ਕੋਲੋਂ ਕੋਈ ਸਵਾਲ ਕਰੇ, ਕੁਛ ਕੋਈ ਮੇਰੇ ਕੋਲੋਂ ਮੰਗੇ, ਮੈਂ ਆਸਮਾਨ ਵਾਲਾ ਰੱਬ ਉਹਨੂੰ ਦੇਣ ਵਾਸਤੇ ਆਇਆ ਵਾਂ। ਨਬੀ ਪਾਕ ਫਰਮਾਉਂਦੇ ਨੇ ਅੱਲਾ ਅਰਸ਼ਾਂ ਤੋਂ ਪਹਿਲੇ ਅਸਮਾਨ ਤੇ ਆ ਜਾਂਦੇ ਨੇ। ਅਸਮਾਨ ਸੱਤ ਨੇ ਨਾ, ਤਾਂ ਬਤੈ ਅੱਲਾ ਨੇ ਬਣਾਏ ਨੇ, ਸੱਤਾਂ ਅਸਮਾਨਾਂ ਦੇ ਪਾਰ ਅੱਲਾ ਦਾ ਅਰਸ਼ ਏ। ਤੇ ਜਦੋਂ ਅੱਧੀ ਰਾਤ ਲੰਘਦੀ ਹੈ ਨਾ, ਖੀਰਲੀ ਰਾਤ ਆਖਰੀ ਪਹਿਰ ਜਦੋਂ ਸ਼ੁਰੂ ਹੁੰਦਾ ਤੇ ਆਕਾ ਫਰਮਾਉਂਦੇ ਨੇ ਫਿਰ ਅੱਲਾ ਆਸਮਾਨੇ ਦੁਨੀਆ ਤੇ ਆ ਜਾਂਦੇ ਨੇ, ਪਹਿਲੇ ਅਸਮਾਨ ਤੇ ਆ ਕੇ ਆਵਾਜ਼ ਲਾਉਂਦੇ ਨੇ, ਉਹ ਮੰਗਣ ਵਾਲਿਓ ਆਓ ਮੇਰੇ ਕੋਲੋਂ ਮੰਗੋ, ਮੈਂ ਦੇਣ ਲਈ ਆਇਆ। ਉਹ ਗੁਨਾਹਗਾਰੋ ਮੇਰੇ ਕੋਲੋਂ ਮਾਫੀਆਂ ਮੰਗੋ, ਮੈਂ ਬਖਸ਼ਣ ਲਈ ਆਇਆ। ਉਹ ਜ਼ਰੂਰਤਮੰਦੋ ਮੇਰੇ ਅੱਗੇ ਸਵਾਲ ਕਰੋ, ਮੈਂ ਦੇਣ ਲਈ ਆਇਆ। ਬਿਮਾਰੋ ਮੇਰੇ ਕੋਲੋਂ ਸ਼ਫਾ ਮੰਗੋ, ਮੈਂ ਦੇਣ ਲਈ ਆਇਆ। ਬੇ ਔਲਾਦੋ ਮੇਰੇ ਕੋਲੋਂ ਔਲਾਦ ਮੰਗੋ, ਮੈਂ ਦੇਣ ਲਈ ਆਇਆ। ਪਰਵਰਦਿਗਾਰ ਆਵਾਜ਼ਾਂ ਲਗਾਉਂਦੇ ਨੇ, ਬੰਦੇ ਨੂੰ ਆਵਾਜ਼ਾਂ ਮਾਰਦੇ ਨੇ, ਇਹਦਾ ਮਤਲਬ ਇਹ ਵੇ ਕਬੂਲੀਅਤ ਦਾ ਟਾਈਮ ਏ, ਇਹਦਾ ਮਤਲਬ ਇਹ ਵੇ ਅੱਲਾ ਦੀ ਮਨਜ਼ੂਰੀ ਦਾ ਟਾਈਮ ਏ। ਹਾਲਾਂ ਸਾਨੂੰ ਅੱਲਾ ਦੀ ਆਵਾਜ਼ ਸੁਣਾਈ ਨਹੀਂ ਦਿੰਦੀ, ਪਰ ਹਦੀਸ ਦਾ ਮਤਲਬ ਇਹ ਵੇ ਉਹ ਟਾਈਮ ਕਬੂਲੀਅਤ ਦਾ ਟਾਈਮ ਏ। ਔਰ ਜਿਹੜੀ ਰਾਤ ਦਾ ਹਿੱਸਾ ਤੂੰ ਸੌਂ ਕੇ ਗੁਜ਼ਾਰ ਦੇਣਾ ਹੈ ਨਾ, ਉਹ ਅਸਲ ਅੰਦਰ ਕਬੂਲੀਅਤ ਦਾ ਟਾਈਮ ਏ। ਔਰ ਬੰਦਾ ਸਾਰਾ ਦਿਨ ਲੋਕਾਂ ਦੇ ਤਰਲੇ ਕਰਦਾ ਕਰਦਾ, ਮਿੰਨਤਾਂ ਕਰਦਾ ਕਰਦਾ, ਲੋਕਾਂ ਅੱਗੇ ਹਾੜੇ ਪਾਉਂਦਾ ਪਾਉਂਦਾ ਰਾਤ ਪੈਂਦੀ ਹੈ ਤੇ ਸੌਂ ਜਾਂਦਾ। ਸਾਰੀ ਦੁਨੀਆ ਦੇ ਤਰਲੇ ਕਰਦਾ ਪਰ ਰਹਿਮਾਨ ਦੇ ਤਰਲੇ ਨਹੀਂ ਕਰਦਾ। ਉਹ ਜਿਹਦੇ ਅੱਗੇ ਰੋਣਾ ਚਾਹੀਦਾ ਉਹਦੇ ਅੱਗੇ ਨਹੀਂ ਰੋਂਦਾ, ਤੇ ਕਦੀ ਕਿਸੇ ਅੱਗੇ ਜਾ ਕੇ, ਕਦੀ ਕਿਸੇ ਅੱਗੇ ਜਾ ਕੇ, ਕਦੀ ਕਿਸੇ ਅੱਗੇ ਜਾ ਕੇ ਝੋਲੀ ਫੈਲਾਉਂਦਾ, ਯਾਰ ਮੇਰੀ ਮਦਦ ਕਰ ਦਿਓ, ਮੇਰੀ ਹੈਲਪ ਕਰ ਦਿਓ, ਮੇਰੀ ਕੋਈ ਮਦਦ ਕਰ ਦਿਓ। ਉਹ ਕੋਈ ਦਿੰਦਾ ਕੋਈ ਨਹੀਂ ਦਿੰਦਾ, ਕੋਈ ਝਿੜਕਦਾ ਕੋਈ ਗੱਲਾਂ ਕਰਦਾ, ਪਰ ਮੈਂ ਕੁਰਬਾਨ ਜਾਵਾਂ ਆਸਮਾਨ ਵਾਲੇ ਅੱਲਾ ਦੇ ਸਾਹਮਣੇ ਨਹੀਂ ਆਉਂਦਾ, ਜਿਹੜਾ ਕਦੀ ਵੀ ਝਿੜਕਦਾ ਨਹੀਂ ਹੈ, ਜਿਹੜਾ ਕਦੀ ਵੀ ਬੁਰਾ ਭਲਾ ਨਹੀਂ ਆਉਂਦਾ, ਜਿਹੜਾ ਕਦੀ ਦੁਤਕਾਰ ਦਾ ਨਹੀਂ ਏ। ਉਹ ਬਲਕਿ ਉਹਦਾ ਤੇ ਕਾਨੂੰਨ ਏ, ਉਹਦਾ ਤੇ ਐਲਾਨ ਏ, ਉਹ ਬੰਦਿਆ ਤੇਰੇ ਆਉਣ 'ਚ ਦੇਰ ਹੋ ਗਈ ਏ, ਮੈਂ ਅਸਮਾਨ ਵਾਲਾ ਰੱਬ ਅਤਾ ਕਰਨ ਅੰਦਰ ਦੇਰੀ ਨਹੀਂ ਕਰਾਂਗਾ। ਇਹ ਉਹ ਰਹਿਮਾਨ ਏ ਜਿਹਨੇ ਕਦੀ ਪੁੱਛਿਆ ਹੀ ਨਹੀਂ ਏ, ਇੰਨੇ ਸਾਲ ਗੁਨਾਹ ਕਰਦਾ ਰਿਹਾ ਏ, ਇੰਨੇ ਸਾਲ ਮੇਰੀਆਂ ਨਾਫਰਮਾਨੀਆਂ ਕਰਦਾ ਰਿਹਾ ਏ, ਜਾ ਮੈਂ ਨਹੀਂ ਉਹ ਦੇਣਾ, ਜਾ ਮੈਂ ਤੇਰੀ ਨਹੀਂ ਸੁਣਨੀ। ਨਾ ਨਾ, ਮੇਰਾ ਪਰਵਰਦਿਗਾਰ ਜਦੋਂ ਵੀ ਕੋਈ ਆ ਕੇ ਅੱਲਾ ਦਾ ਬੰਦਾ ਉਹਦੇ ਸਾਹਮਣੇ ਆ ਕੇ ਰੋਂਦਾ, ਦੁਆ ਕਰਦਾ, ਮਾਫੀ ਮੰਗਦਾ, ਸਜਦਾ ਕਰਦਾ, ਕਿਆਮ ਕਰਦਾ, ਰੁਕੂ ਕਰਦਾ, ਉਹਦੇ ਸਾਹਮਣੇ ਆਂਸੂ ਬਹਾ ਦਿੰਦਾ, ਤੇ ਪਾਕ ਪੈਗੰਬਰ ਅਲੈਹਿ ਸਲਾਮ ਨੇ ਵੀ ਫਰਮਾਇਆ, ਅੱਲਾ ਦਾ ਕੁਰਾਨ ਵੀ ਐਲਾਨ ਕਰਦਾ, ਇਲਾ ਮਨ ਤਾਬਾ ਵਾ ਆਮਨਾ ਵਾ ਅਮਿਲਾ ਸਾਲਿਹਾਂ ਫਾਉਲਾ ਯੁਬਦਿਲੁ ਅੱਲਾਹੁ ਸੈਯਿਆਤਿਹਿਮ ਹਸਨਾ।
ਪਰਵਰਦੀਗਾਰ ਦਾ ਐਲਾਨ ਹੈ, ਜਦੋਂ ਵੀ ਕੋਈ ਗੁਨਾਹਗਾਰ ਮੇਰੇ ਸਾਹਮਣੇ ਆ ਕੇ ਸੱਚੇ ਦਿਲ ਨਾਲ ਰੋਂਦਾ, ਮੁਆਫੀ ਮੰਗਦਾ, ਅੱਲਾ ਦੇ ਸਾਹਮਣੇ ਤੌਬਾ ਕਰਦਾ, ਤੇ ਪਰਵਰਦੀਗਾਰ ਉਹਦੀ ਜ਼ਿੰਦਗੀ ਦੇ ਸਾਰੇ ਗੁਨਾਹਾਂ ਨੂੰ ਮਾਫ ਕਰ ਛੱਡਦਾ ਹੈ। ਸੁਭਾਨ ਅੱਲਾ, ਇੰਨਾ ਅੱਲਾ ਮਿਹਰਬਾਨ ਹੈ, ਇੰਨਾ ਅੱਲਾ ਕਦਰਦਾਨ ਹੈ, ਉਹ ਨਹੀਂ ਉਹ ਮੇੜੇ ਮਾਰਦਾ, ਉਹ ਨਹੀਂ ਉਹ ਜ਼ਿਆਦਾ ਦੇਰ ਤੱਕ ਨਾਰਾਜ਼ ਰਹਿੰਦਾ, ਉਨੀ ਦੇਰ ਤੱਕ ਨਾਰਾਜ਼ ਰਹਿੰਦਾ ਜਿੰਨੀ ਦੇਰ ਤੱਕ ਤੂੰ ਉਹਦੇ ਕੋਲੋਂ ਮੰਗਦਾ ਨਹੀਂ ਹੈ। ਜਦੋਂ ਮੰਗਣਾ ਸ਼ੁਰੂ ਕਰਨਾ, ਉਹ ਅੱਲਾ ਤੇਰੇ 'ਤੇ ਇਨਾਮਾਤ ਦੀ ਬਰਸਾਤ ਕਰਦਾ ਜਾਂਦਾ ਹੈ। ਉਹ ਐਡਾ ਕਦਰਦਾਨ ਹੈ, ਉਹ ਆਉਂਦਾ ਤੂੰ ਮੇਰੇ ਸਾਹਮਣੇ ਆ ਸਹੀ, ਇੱਕ ਵਾਰੀ ਆਪਣੇ ਗੁਨਾਹਾਂ 'ਤੇ ਸ਼ਰਮਿੰਦਾ ਹੋ ਸਹੀ, ਇੱਕ ਵਾਰੀ ਆਪਣੇ ਆਪ ਦੇ ਵਿੱਚ ਸ਼ਰਮਿੰਦਾ ਹੋ, ਆਪਣੇ ਜ਼ਮੀਰ ਦੀ ਅਦਾਲਤ 'ਚ ਖੜਾ ਹੋ ਕੇ ਮੰਨ ਕਿ ਅੱਲਾ ਮੈਂ ਗੁਨਾਹਗਾਰ ਹਾਂ, ਮੈਂ ਖਤਾਕਾਰ ਹਾਂ, ਮੈਂ ਸਿਆਹਕਾਰ ਹਾਂ, ਅੱਲਾ ਮੈਂ ਭੁੱਲਣਹਾਰ ਹਾਂ, ਅੱਲਾ ਮੈਨੂੰ ਮਾਫ ਕਰ ਦੇ। ਉਹ ਤੇਰਿਆਂ 80 ਸਾਲਾਂ ਦੇ, 90 ਸਾਲਾਂ ਦੇ, 100 ਸਾਲਾਂ ਦੇ ਜਿੰਨੀ ਜ਼ਿੰਦਗੀ ਗੁਜ਼ਾਰ ਕੇ ਆਇਆ, ਸਾਰੀ ਜ਼ਿੰਦਗੀ ਦੇ ਜ਼ਾਹਰੀ ਬਾਤਨੀ ਐਲਾਨੀਆਂ ਪੁਸ਼ੀਦਾ ਜਿੰਨੇ ਵੀ ਤੂੰ ਗੁਨਾਹ ਕਰ ਲੈਣੇ, ਆਸਮਾਨ ਵਾਲਾ ਰੱਬ ਉਹ ਲਮਹਿਆਂ ਦੇ ਅੰਦਰ ਮੁਆਫ ਕਰ ਛੱਡਦਾ ਹੈ। ਬਲਕਿ ਮੁਆਫ ਹੀ ਨਹੀਂ ਕਰਦਾ, ਉਹ ਜਦੋਂ ਤੂੰ ਤੌਬਾ ਕਰਕੇ ਨੇਕੀਆਂ ਸ਼ੁਰੂ ਕਰ ਦਿੰਦਾ ਨਾ, ਉਹ ਸਾਰੇ ਗੁਨਾਹਾਂ ਨੂੰ ਮਿਟਾ ਦਿੰਦਾ, ਉਹਨਾਂ ਜਗ੍ਹਾ 'ਤੇ ਤੇਰੇ ਲਈ ਨੇਕੀਆਂ ਲਿਖਵਾ ਦਿੰਦਾ। ਐਡਾ ਕਦਰਦਾਨ ਹੈ, ਅਤੇ ਤਾਂ ਹੀ ਤਾਂ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ, ਅੱਲਾ ਦੇ ਆਖਰੀ ਨਬੀ ਨੇ, ਲਾਡਲੇ ਨਬੀ ਨੇ, ਪਿਆਰੇ ਨਬੀ ਨੇ, ਬਰਗੁਜ਼ੀਦਾ ਨਬੀ ਨੇ, ਸੈਯਦੁਲ ਅੰਬੀਆ ਨੇ, ਖਾਤਮੁਨ ਨਬੀਯੀਨ ਨੇ, ਪਰ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਅੱਲਾ ਦੇ ਕੋਲੋਂ ਦੁਆ ਕਰਦੇ ਨੇ, ਅੱਲਾ ਦੇ ਕੋਲੋਂ ਸਵਾਲ ਕਰਦੇ ਨੇ, ਆਪਣੇ ਲਈ ਵੀ ਕਰਦੇ ਨੇ, ਉਮਤ ਲਈ ਵੀ ਕਰਦੇ ਨੇ। ਔਰ ਜਦੋਂ ਵੀ ਨਬੀ ਪਾਕ ਸੱਲੱਲਾਹੁ ਤਾਲਾ ਅਲੈਹਿ ਵਸੱਲਮ ਨੇ ਨਾ ਕਿਸੇ ਬੰਦੇ ਨੇ ਹਜ਼ੂਰ ਨਾਲ ਕੋਈ ਅੱਛਾ ਸਲੂਕ ਕੀਤਾ, ਨਬੀ ਪਾਕ ਕਿਸੇ 'ਤੇ ਖੁਸ਼ ਹੋਏ ਨੇ, ਅਤੇ ਮੇਰੇ ਨਬੀ ਨੇ ਉਹਨੂੰ ਦੁਆ ਦੇ ਛੱਡੀ ਹੈ। ਹਜ਼ਰਤ ਇਬਨ ਅਬਾਸ ਰਜ਼ੀ ਅੱਲਾਹੁ ਤਾਲਾ ਅਨਹੁ, ਨਬੀ ਪਾਕ ਦੇ ਚਾਚੇ ਦਾ ਬੇਟਾ ਇਬਨ ਅਬਾਸ, ਜਿਹਦਾ ਪੂਰਾ ਨਾਂ ਅਬਦੁੱਲਾ ਬਿਨ ਅਬਾਸ ਰਜ਼ੀ ਅੱਲਾਹੁ ਤਾਲਾ ਅਨਹੁਮਾ, ਕਹਿੰਦੇ ਨੇ ਮੈਂ ਇੱਕ ਰਾਤ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੇ ਘਰ ਹਾਂ, ਅਤੇ ਜੱਗਾਂ ਦੇ ਪੀ ਰਾਤ ਨੂੰ ਉੱਠ ਕੇ ਅਤੇ ਬੈਤੁਲ ਖਲਾ ਗਏ, ਅਤੇ ਮੇਰੇ ਆਕਾ ਅਲੈਹਿ ਸਲਾਮ ਕਜ਼ਾਏ ਹਾਜਤ ਲਈ ਗਏ ਨੇ। ਹਜ਼ੂਰ ਬੈਤੁਲ ਖਲਾ ਅੰਦਰ ਦਾਖਲ ਹੋਏ, ਅਤੇ ਮੈਂ ਜਲਦੀ ਦੇ ਨਾਲ ਵਜ਼ੂ ਦਾ ਪਾਣੀ ਲੈ ਕੇ ਆ ਗਿਆ, ਅਤੇ ਵਜ਼ੂ ਦਾ ਪਾਣੀ ਲਿਆ ਕੇ ਮੈਂ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੀ ਬੈਤੁਲ ਖਲਾ ਦੇ ਬਾਹਰ ਰੱਖ ਦਿੱਤਾ ਕਿ ਅੱਲਾ ਦੇ ਨਬੀ ਬਾਹਰ ਨਿਕਲਣਗੇ, ਇਹਦੇ ਨਾਲ ਵਜ਼ੂ ਕਰ ਲੈਣਗੇ। ਅਤੇ ਆਮਿਨਾ ਦੇ ਲਾਲ ਅਲੈਹਿ ਸਲਾਤੁ ਵਸਲਾਮ ਜਦੋਂ ਕਜ਼ਾਏ ਹਾਜਤ ਕਰਕੇ ਬਾਹਰ ਨਿਕਲੇ, ਵੇਖਿਆ ਪਾਣੀ ਦਾ ਬਰਤਨ ਪਿਆ, ਅਤੇ ਆਮਿਨਾ ਦੇ ਲਾਲ ਫਰਮਾਉਂਦੇ ਨੇ ਆਹ ਬਰਤਨ ਕਿੰਨੇ ਰੱਖਿਆ? ਘਰ ਵਾਲੇ ਆਉਂਦੇ ਨੇ ਇਹ ਬਰਤਨ ਇਬਨ ਅਬਾਸ ਨੇ ਰੱਖਿਆ ਰਜ਼ੀ ਅੱਲਾਹੁ ਤਾਲਾ ਅਨਹੁ। ਅਤੇ ਜਿਸ ਵੇਲੇ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਨੇ ਇਹ ਬਰਤਨ ਦੇਖਿਆ, ਆਕਾ ਫਰਮਾਉਂਦੇ ਨੇ ਅੱਲਾਹੁਮਾ ਫਕਹੁ ਫਿਦੀਨ, ਐ ਅੱਲਾ ਸੋਹਣਿਆ ਇਬਨ ਅਬਾਸ ਨੂੰ ਦੀਨ ਦੀ ਫਿਕਾ, ਦੀਨ ਦੀ ਸਮਝ ਅਤਾ ਫਰਮਾ। ਨਬੀ ਪਾਕ ਨੇ ਹਜ਼ਰਤ ਇਬਨ ਅਬਾਸ ਵਾਸਤੇ ਦੁਆ ਕੀਤੀ, ਔਰ ਨਬੀ ਦੀ ਦੁਆ ਦਾ ਅਸਰ ਹੋਇਆ, ਫਿਰ ਅੱਲਾਹ ਦੇ ਕੁਰਾਨ ਦੀ ਤਫਸੀਰ ਹਜ਼ਰਤ ਇਬਨ ਅਬਾਸ ਨੇ ਕੀਤੀ, ਨਬੀ ਪਾਕ ਦੇ ਕੋਲੋਂ ਹਦੀਸਾਂ ਯਾਦ ਕਰਕੇ ਉਮਤ ਨੂੰ ਦੱਸੀਆਂ, ਔਰ ਬੜਾ ਸਾਰਾ ਇੱਕ ਜ਼ਖੀਰਾ ਹਦੀਸ ਦੇ ਅੰਦਰ ਮਵਾਦ ਜਿਹੜਾ ਹੈ ਨਾ, ਉਹ ਹਜ਼ਰਤ ਇਬਨ ਅਬਾਸ ਰਜ਼ੀ ਅੱਲਾਹੁ ਤਾਲਾ ਅਨਹੁ ਦੇ ਕੋਲੋਂ ਮਰਵੀ ਹੈ। ਆਂਦੇ ਨੇ ਨਬੀ ਦੀ ਦੁਆ ਦਾ ਇੰਨਾ ਅਸਰ ਹੋਇਆ, ਅੱਲਾ ਨੇ ਕੁਰਾਨ ਦੀ ਵੀ ਸਮਝ ਦੇ ਦਿੱਤੀ, ਅਤੇ ਮੁਹੰਮਦ ਮੁਸਤਫਾ ਦੇ ਫਰਮਾਨ ਨੂੰ ਵੀ ਸਮਝ ਦੇ ਦਿੱਤੀ ਹੈ।
ਇਹ ਮੇਰੇ ਨਬੀ ਦੀ ਦੁਆ ਦਾ ਨਤੀਜਾ। ਆਮਿਨਾ ਦੇ ਲਾਲ ਅਲੈਹ ਸਲਾਤੁ ਵਸਲਾਮ ਜਦੋਂ ਰਾਜ਼ੀ ਹੁੰਦੇ ਨੇ, ਖੁਸ਼ ਹੁੰਦੇ ਨੇ, ਤੇ ਆਪਣੇ ਸਹਾਬਾਂ ਨੂੰ ਵੀ ਦੁਆ ਦਿੰਦੇ ਨੇ, ਆਪਣੀ ਉਮਤ ਨੂੰ ਵੀ ਦੁਆ ਦਿੰਦੇ ਨੇ, ਕਿਉਂਕਿ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਨੂੰ ਦੁਆ ਕਰਨਾ ਵੀ ਪਸੰਦ ਹੈ, ਦੁਆ ਦੇਣਾ ਵੀ ਪਸੰਦ ਹੈ। ਔਰ ਇਹ ਬਿਹਤਰੀਨ ਮੂਮਨ ਦਾ ਇੱਕ ਤੋਹਫਾ ਜਿਹੜਾ ਮੂਮਨ ਦੂਸਰੇ ਮੂਮਨ ਨੂੰ ਦਿੰਦਾ, ਇਹ ਬਿਹਤਰੀਨ ਇੱਕ ਤੋਹਫਾ ਜਿਹੜਾ ਇੱਕ ਮੁਸਲਮਾਨ ਦੂਸਰੇ ਮੁਸਲਮਾਨ ਨੂੰ ਦਿੰਦਾ। ਕਿਸੇ ਵਾਸਤੇ ਦੁਆ ਕਰਨੀ, ਕਿਸੇ ਵਾਸਤੇ ਬਿਹਤਰੀ ਦੀ ਉਮੀਦ ਰੱਖਣਾ, ਕਿਸੇ ਨੂੰ ਦਿਲੋਂ ਹੋ ਕੇ ਦੁਆ ਦੇਣੀ। ਆਮਿਨਾ ਦੇ ਲਾਲ ਫਰਮਾਉਂਦੇ ਨੇ ਜਿਹੜਾ ਦੁਨੀਆ 'ਤੇ ਕਿਸੇ ਨੂੰ ਨਾ ਸੱਚੇ ਦਿਲ ਤੋਂ ਦੁਆ ਦੇਵੇ, ਕਿਸੇ ਨੂੰ ਸੱਚੇ ਮਨ ਤੋਂ ਅੱਲਾਹ ਦੇ ਸਾਹਮਣੇ ਹੱਥ ਚੁੱਕ ਕੇ ਆਖੇ, ਅੱਲਾਹ ਮੇਰਾ ਫਲਾਣਾ ਵੀਰ ਬਿਮਾਰ ਹੈ, ਮੇਰਾ ਫਲਾਣਾ ਮੁਸਲਮਾਨ ਪਰੇਸ਼ਾਨ ਹੈ, ਫਲਾਣਾ ਗਮਜ਼ਦਾ ਹੈ, ਅੱਲਾ ਉਹਦੀਆਂ ਪਰੇਸ਼ਾਨੀਆਂ ਦੂਰ ਕਰ, ਅੱਲਾ ਉਹਦੇ ਗਮ ਦੂਰ ਕਰ, ਅੱਲਾ ਉਹਦੀਆਂ ਜ਼ਰੂਰਤਾਂ ਪੂਰੀਆਂ ਕਰ, ਅੱਲਾ ਉਹਨੂੰ ਜੋ ਕੁਛ ਉਹ ਮੰਗਦਾ ਹੈ ਅਤਾ ਕਰ ਦੇ। ਅਤੇ ਜੱਗਾਂ ਦੇ ਪੀਰ ਫਰਮਾਉਂਦੇ ਨੇ ਜਿਹੜਾ ਦੂਸਰੇ ਲਈ ਦੁਆ ਕਰਦਾ, ਅੱਲਾ ਦੇ ਫਰਿਸ਼ਤੇ ਉਹ ਦੁਆ ਮੰਗਣ ਵਾਲੇ ਬਾਰੇ ਦੁਆ ਕਰਦੇ ਨੇ, ਅੱਲਾ ਸੋਹਣਿਆ ਇਹ ਆਪਣੇ ਮੁਸਲਮਾਨ ਵੀਰ ਲਈ ਦੁਆਵਾਂ ਪਿਆ ਕਰਦਾ, ਅਸੀਂ ਦੁਆ ਤੇਰੀ ਬਾਰਗਾਹ 'ਚ ਕਰਨਾ ਕਰਨੇ ਆ। ਜੋ ਕੁਛ ਇਹ ਦੂਜੇ ਨੂੰ ਦੁਆ 'ਚ ਕਹਿ ਰਿਹਾ, ਅੱਲਾ ਉਹ ਸਾਰੀਆਂ ਚੀਜ਼ਾਂ ਇਸ ਬੰਦੇ ਨੂੰ ਵੀ ਅਤਾ ਫਰਮਾ। ਪਤਾ ਕੀ ਲੱਗਾ ਕਿ ਕਿਸੇ ਨੂੰ ਸੱਚੇ ਦਿਲੋਂ ਦੁਆ ਦੇਣ ਦਾ ਫਾਇਦਾ ਪਤਾ ਕੀ ਹੈ? ਅੱਲਾ ਦੇ ਫਰਿਸ਼ਤੇ ਤੁਹਾਡੇ ਹੱਥ 'ਚ ਦੁਆ ਕਰਨਗੇ। ਅਸੀਂ ਤਾਂ ਸਿਰਫ ਆਪਣੀ ਜ਼ਿੰਦਗੀ 'ਚ ਇਹੋ ਹੀ ਵਤੀਰਾ ਰੱਖਿਆ ਨਾ, ਹਸਦ ਹੋ ਗਿਆ, ਕਿਸੇ ਤੋਂ ਹਸਦ ਕਰਨਾ, ਕਿਸੇ ਤੋਂ ਜਲਣਾ, ਕਿਸੇ ਨੂੰ ਬੁਰਾ ਭਲਾ ਕਹਿਣਾ, ਆ ਮੂੰਹ ਤੋਂ ਤਾਰੀਫ ਕਰਨੀ ਅਤੇ ਢਿੱਡ ਦੇ ਵਿੱਚ ਉਹਦੇ ਬਾਰੇ ਬੁਗਜ਼ ਰੱਖਣਾ, ਕੀਨਾ ਰੱਖਣਾ, ਉਹਦੇ ਬਾਰੇ ਗੁੱਸਾ ਰੱਖਣਾ, ਸਾਹਮਣੇ ਆਇਆ ਅਤੇ ਉਹਦੇ ਨਾਲ ਖੁਸ਼ ਹੋ ਕੇ ਮਿਲ ਲਿਆ, ਜਦੋਂ ਅੱਖਾਂ ਤੋਂ ਓਹਲੇ ਹੋਇਆ ਅਤੇ ਉਹਦੀਆਂ ਹੀ ਚੁਗਲੀਆਂ ਅਤੇ ਗੀਬਤਾਂ ਸ਼ੁਰੂ ਕਰ ਦਿੱਤੀਆਂ ਨੇ। ਔਰ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਨੇ ਇਹਨਾਂ ਸਾਰੀਆਂ ਚੀਜ਼ਾਂ ਤੋਂ ਮਨ੍ਹਾ ਕੀਤਾ, ਬਲਕਿ ਫਰਮਾਇਆ ਆਪਣੇ ਮੁਸਲਮਾਨ ਭਰਾਵਾਂ ਵਾਸਤੇ ਦੁਆ ਕਰਿਆ ਕਰੋ, ਜੋ ਦੂਸਰੇ ਲਈ ਮੰਗੋਗੇ ਅੱਲਾ ਉਹ ਹੀ ਤੁਹਾਨੂੰ ਅਤਾ ਫਰਮਾਉਂਦਾ ਜਾਏਗਾ। ਇਸ ਤਰ੍ਹਾਂ ਸਮਝ ਲਓ ਕਿ ਤੁਹਾਨੂੰ ਆਪਣੇ ਲਈ ਮੰਗਣ ਦੀ ਲੋੜ ਕੋਈ ਨਹੀਂ, ਤੁਹਾਨੂੰ ਆਪਣੇ ਲਈ ਦੁਆ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਅੱਲਾ ਕਿਸੇ ਵਾਸਤੇ ਕੀਤੀਆਂ ਦੁਆਵਾਂ ਤੁਹਾਡੇ ਆਪਣੇ ਹੱਕ ਦੇ ਅੰਦਰ ਕਬੂਲ ਕਰਦਾ ਜਾਏਗਾ। ਵੇਖੋ ਨਾ ਕਿੱਡਾ ਖੁਸ਼ਕਿਸਮਤ ਬੰਦਾ ਜਿਹਦੇ ਵਾਸਤੇ ਅੱਲਾ ਦੇ ਫਰਿਸ਼ਤੇ ਦੁਆ ਕਰਨ, ਕਿੱਡਾ ਖੁਸ਼ਕਿਸਮਤ ਬੰਦਾ ਹੈ। ਅਤੇ ਨਬੀ ਪਾਕ ਫਰਮਾਉਂਦੇ ਨੇ ਜੇ ਤੁਸੀਂ ਫਰਿਸ਼ਤਿਆਂ ਦੀਆਂ ਦੁਆਵਾਂ ਲੈਣੀਆਂ ਹੋਣ, ਜੇ ਤੁਸੀਂ ਫਰਿਸ਼ਤਿਆਂ ਦੀ ਦੁਆ ਲੈਣੀ ਹੋਏ ਤਾਂ ਮੇਰੇ ਨਬੀ ਨੇ ਤਰੀਕਾ ਦੱਸਿਆ, ਆਓ ਮੇਰੇ ਨਬੀ ਦੇ ਤਰੀਕੇ ਨੂੰ ਸੁਣ ਕੇ ਇਹਦੇ 'ਤੇ ਅਮਲ ਕਰਨ ਦੀ ਕੋਸ਼ਿਸ਼ ਕਰਨਾ। ਅੱਲਾ ਦੀ ਕਸਮ ਹਜ਼ੂਰ ਫਰਮਾਉਂਦੇ ਨੇ ਜਦੋਂ ਕੋਈ ਬੰਦਾ ਨਮਾਜ਼ ਪੜ੍ਹ ਕੇ ਅਤੇ ਉਸ ਜਗ੍ਹਾ 'ਤੇ ਬਹਿ ਜਾਂਦਾ, ਬੰਦਾ ਮਸਜਿਦ 'ਚ ਆਇਆ, ਨਮਾਜ਼ ਪੜ੍ਹੀ, ਨਮਾਜ਼ ਹੋ ਗਈ, ਨਮਾਜ਼ ਮੁਕੰਮਲ ਕਰ ਲਈ ਅਤੇ ਉੱਥੇ ਹੀ ਬਹਿ ਗਿਆ, ਕੋਈ ਜ਼ਿਕਰ ਕਰਨਾ ਸ਼ੁਰੂ ਕਰਤਾ, ਕੋਈ ਅੱਲਾ ਪਾਕ ਦੇ ਨਾਮ ਦਾ ਵਜ਼ੀਫਾ ਕਰਨਾ ਸ਼ੁਰੂ ਕਰਤਾ, ਹਜ਼ੂਰ ਫਰਮਾਉਂਦੇ ਨੇ ਨਮਾਜ਼ ਪੜ੍ਹੀ ਗਈ, ਜਿੰਨੀ ਦੇਰ ਤੱਕ ਉੱਥੇ ਬੈਠਾ ਰਹੇਗਾ, ਉਸ ਨਮਾਜ਼ ਵਾਲੀ ਜਗ੍ਹਾ 'ਤੇ ਬਹਿ ਰਹਿੰਦਾ, ਅੱਲਾ ਦੇ ਫਰਿਸ਼ਤੇ ਅੱਲਾ ਦੇ ਅੱਗੇ ਦੁਆ ਹੀ ਕਰਦੇ ਰਹਿੰਦੇ ਨੇ। ਕਿੱਡਾ ਬਿਹਤਰੀਨ ਇੱਕ ਤਰੀਕਾ ਹੈ। ਅਸੀਂ ਬੜੇ ਮਸਰੂਫ ਹਾਂ, ਸਾਡੇ ਕੋਲ ਟਾਈਮ ਕੋਈ ਨਹੀਂ, ਸਾਡੇ ਕੋਲ ਮੌਕਾ ਕੋਈ ਨਹੀਂ, ਸਾਡੇ ਕੋਲ ਸਿਰਫ ਇੰਨਾ ਹੀ ਟਾਈਮ ਹੁੰਦਾ ਕਿ ਇੱਕ ਮਿੰਟ ਘੜੀ ਦਾ ਉੱਤੇ ਹੋਇਆ ਨਹੀਂ ਅਤੇ ਸਾਡੇ ਦਿਮਾਗ 'ਚ ਗੁੱਸਾ ਆਉਣਾ ਸ਼ੁਰੂ ਹੋ ਜਾਂਦਾ, ਯਾਰ ਜਮਾਤ ਨਹੀਂ ਟਾਈਮ ਨਾਲ ਹੋਈ, ਛੇਤੀ ਛੇਤੀ ਨਮਾਜ਼ ਪੜ੍ਹਾਓ, ਬਸ ਨਿਕਲੀਏ ਬਾਹਰ ਨੂੰ। ਔਰ ਕਦੀ ਕਦੀ ਆਪਣੇ ਘਰ 'ਚ ਵੀ ਮਸੱਲਾ ਡਾ ਕੇ ਬਹਿ ਜਾਇਆ ਕਰ, ਕਦੀ ਨਵਾਫਲ ਉੱਥੇ ਵੀ ਪੜ੍ਹਿਆ ਕਰ। ਨਬੀ ਪਾਕ ਫਰਮਾਉਂਦੇ ਨੇ ਇਹਦੇ 'ਚ ਕੋਈ ਤਖਸੀਸ ਨਹੀਂ ਵੀ ਜ਼ਰੂਰੀ ਫਰਜ਼ਾਂ ਦੀ ਨਮਾਜ਼ ਹੈ, ਫਰਜ਼ਾਂ ਦੀ ਨਮਾਜ਼ ਹੋਵੇ ਤਾਂ ਵੀ, ਨਫਲਾਂ ਦੀ ਨਮਾਜ਼ ਹੋਵੇ ਤਾਂ ਵੀ। ਜਦੋਂ ਬੰਦਾ ਨਮਾਜ਼ ਪੜ੍ਹ ਕੇ ਬਹਿ ਰਹਿੰਦਾ ਹੈ ਨਾ, ਅਤੇ ਜਿੰਨੀ ਦੇਰ ਤੱਕ ਬੈਠਾ ਰਹਿੰਦਾ, ਅੱਲਾ ਦੇ ਫਰਿਸ਼ਤੇ ਉਸ ਬੰਦੇ ਲਈ ਰਹਿਮਤ ਦੀ, ਬਖਸ਼ਿਸ਼ ਦੀ ਦੁਆ ਹੀ ਕਰਦੇ ਰਹਿੰਦੇ ਨੇ। ਔਰ ਆਕਾ ਫਰਮਾਉਂਦੇ ਨੇ ਨਮਾਜ਼ ਦੇ ਇੰਤਜ਼ਾਰ ਵਿੱਚ ਮਸਜਿਦ 'ਚ ਬੈਠਣਾ ਕਿ ਜਦੋਂ ਨਮਾਜ਼ ਖੜ੍ਹੀ ਹੋਏਗੀ ਨਮਾਜ਼ ਪੜ੍ਹਾਂਗੇ,
आका फरमाते ने नमाज के इंतजार च बहना भी इवें ही है जिमें बंदा नमाज पढ़न गया है। जिन्ना नमाज पढ़न का सवाब है इन्ना ही सवाब नमाज के जमात के इंतजार करन दा भी है। सौड़े ना प्या करो, परेशान ना होया करो, एक दो मिनट दो चार मिनट का अगा पिछा हो जाए तो जिनी देर तक तुम जमात का इंतजार पे करते हो ना वो ताड़ा सारा वक्त नमाज की कैफियत में लिखिया जा रहा है। नबी पाक सल्लल्लाहु ताला अलैहि वसल्लम इस कदर मेरे आका अली सलात व सलाम ने दसिया कि अल्लाह मेहरबान है, अल्लाह कदरदान है। तो जगह के पीर अलैहि सलात व सलाम ने अपनी उम्मत लई आप भी दुआवां कीतियां, इनफरादी लोगों लई भी दुआवां कीतियां, इज्तिमाई उम्मत लई भी दुआवां कीतियां। इस तरह कह लो क्यामत तक आने वाला अगर कोई बंदा नबी पाक दा कलमा पढ़ के नबी पाक दी उस गल ते अमल करेगा उस दुआ दा हिस्सा उस दुआ दे अंदर वो भी शामिल हो जाएगा जड़ा मेरे नबी दी बात मनेगा। आका फरमाते ने अल्लाह उस बंदे ते रहम करे, मेरे नबी ने दुआ दिती है पर ना नहीं लिया, सिर्फ दस्या है जड़ा ये अमल करेगा। पाक पैगंबर अलैहि सलातो सलाम फरमांदे ने मैं अल्लाह दे सामने दुआ करना अल्लाह उस बंदे ते रहम करे, अल्लाह अपनिया रहमता नाजल करे जेड़ा जबान दे विचों सच बोलदा या चंगी गल कटदा। जबान दे विचों सच बोलना चंगियां गल्लां करनियां जिदे नल मखलूक नू फायदा होए, किसे दी दिल अजारी ना होए, किसे नल अच्छी गुफ्तगू करना। पैगंबर फरमांदे ने जिस मोमन दा जिस मुसलमान दा ये तुर्रा इम्तियाज बन गया, ये अमल करने शुरू कर गया, जबान दी हिफाजत करदा रहा, इहदे अंदरों सच बोलदा रहा। आका फरमांदे ने अल्लाह दे सामने दुआ करदे ने अल्लाह उस बंदे ते अपनियां रहमतां दा नजूल फरमा। जिहड़े बंदे ने जबान की हिफाजत की, जबान नू संभालिया, सच बोलिया, इहदे अंदरों चंगियां गल्लां कढ़ियां, समझो उहनू नबी की दुआ लग गई, उहदे हक च नबी की दुआ कबूल हो गई। और नबी पाक सल्लल्लाहु अलैहि वसल्लम ने ना बड़ी एक बेहतरीन मियाँ बीवी वास्ते दुआ की। औरत ते मर्द खामत ते बीवी वास्ते मेरे पैगंबर ने दुआ की। नबी पाक सल्लल्लाहु अलैहि वसल्लम ने ना जदों किसे वास्ते रहमत की दुआ करते हैं ना तो रहमत का मफहूम बड़ा वसी है, रहमत का मफहूम बड़ा वसी है। रहमत के अंदर रिजक भी आ जाता है, रहमत के अंदर शिफा भी आ जाती है, रहमत के अंदर औलाद भी आ जाती है, रहमत के अंदर बरकत भी आ जाती है। वो तमाम जरूरियात ते जिंदगी हत्ता के उखर भी कामयाबी भी एदे अंदर आ जाती है। जो नबी पाक कह देन अल्लाह एदे ते रहम फरमा, मेरे पैगंबर इस्लाम ने फरमाया उती तो जवाम अल कलम, अल्लाह ने मैनू फजीलत मुकाम दिता है कि मेरे मुँह चो लफ्ज छोटे निकलते हैं पर अदा मफहूम बहुत वड्डा होंदा है। नबी पाक सल्लल्लाहु अलैहि वसल्लम फरमाते ने अल्लाह रहम करे उस बंदे ते, अल्लाह दिया रहमता होन उस बंदे ते, उस बीबी ते जड़ी रात नू उठ के तहज्जुद पढ़े। अल्लाह दी रहमत है उस बंदे ते जिने रात नू उठ के तहज्जुद पढ़ी। आका फरमांदे ने जे खामद उठे है या बीवी उठी है उठ के वजू कीता है अपने साथी नू भी जगांदा है। मर्द उठे है ना उठ के वजू कीता ते अपनी बीवी नू जगांदा उठ अल्लाह दी बंदी है नमाज पढ़िए। अगर अल्लाह दी बंदी उठ पई है अगर बीबी उठ के ना उन्हें वजू कर लिया तो अपने खामद नू कहिंदी है उठ अल्लाह दे बंदिया नमाज पढ़िए तहज्जुद दा टाइम हो गया। तो मेरे आका अली सलाम फरमांदे ने जड़ी मर्द ने जड़ी औरत ने रात नू उठ के तहज्जुद पढ़न वास्ते वजू कीता नाल अपने साथी नू भी हम सफर नू भी जगाया उठाया, वो नींद दे गलबे दी वजह तो उठदा नहीं है,
ਮਰਦ ਆਪਣੀ ਬੀਵੀ ਨੂੰ ਉਠਾਉਂਦਾ, ਬੀਵੀ ਆਉਂਦੀ ਹੈ ਮੈਨੂੰ ਸੌਣ ਦੇ, ਨੀਂਦ ਬੜੀ ਆਈ ਹੈ, ਅਤੇ ਜੇ ਬੀਵੀ ਉਠਾਉਂਦੀ ਹੈ ਤਾਂ ਖਾਵਦ ਕਹਿੰਦਾ ਅੱਲਾ ਲਈਏ ਮੈਨੂੰ ਸੌਣ ਦੇ ਮੈਨੂੰ ਨੀਂਦ ਬੜੀ ਆਈ ਹੈ, ਇਹ ਆਉਂਦੀ ਹੈ ਮੈਂ ਤੈਨੂੰ ਸੌਣ ਨਹੀਂ ਦੇਣਾ, ਉੱਠ ਤਹੱਜਦ ਪੜ੍ਹੀਏ, ਅਤੇ ਨਬੀ ਪਾਕ ਫਰਮਾਉਂਦੇ ਨੇ ਜੇ ਉਹ ਉੱਠੇ ਨਾ ਉਹਦੇ ਮੂੰਹ 'ਤੇ ਪਾਣੀ ਦੇ ਛੱਟੇ ਮਾਰੇ, ਉਹਨੂੰ ਜਗਾਉਣ ਲਈ, ਬੇਦਾਰ ਕਰਨ ਲਈ, ਉਹਦੀ ਨੀਂਦ ਖਤਮ ਕਰਨ ਲਈ, ਅਤੇ ਪਾਕ ਪੈਗੰਬਰ ਫਰਮਾਉਂਦੇ ਨੇ ਅੱਲਾ ਦੇ ਸਾਹਮਣੇ ਦੁਆ ਕਰਦੇ ਨੇ ਅੱਲਾ ਇਸ ਮੀਆਂ 'ਤੇ ਵੀ ਰਹਿਮ ਫਰਮਾ, ਇਸ ਬੀਵੀ 'ਤੇ ਵੀ ਰਹਿਮ ਫਰਮਾ, ਇਸ ਸ਼ੌਹਰ 'ਤੇ ਵੀ ਰਹਿਮ ਫਰਮਾ, ਇਸ ਬੀਵੀ 'ਤੇ ਵੀ ਰਹਿਮ ਫਰਮਾ। ਇੰਜ ਸਮਝ ਲਓ ਜਿਹੜਾ ਰਾਤ ਨੂੰ ਉੱਠ ਕੇ ਤਹੱਜਦ ਆਪ ਵੀ ਪੜ੍ਹਦਾ, ਆਪਣੇ ਹਮ ਸਫ਼ਰ ਨੂੰ ਵੀ ਪੜ੍ਹਾਉਂਦਾ, ਮੇਰੇ ਨਬੀ ਦੀ ਦੁਆ ਉਹਦੇ ਹੱਕ ਦੇ ਅੰਦਰ ਕਬੂਲ ਹੋ ਜਾਏਗੀ। ਜਿਸ ਬੰਦੇ ਨੇ ਆਪ ਹੀ ਰਾਤ ਉੱਠਿਆ, ਬੀਵੀ ਨੂੰ ਜਗਾਇਆ ਇਸ ਨੀਅਤ ਨਾਲ ਵੀ ਜਿਵੇਂ ਮੈਂ ਪੜ੍ਹਨ ਡਿਆ ਇਹ ਵੀ ਪੜ੍ਹ ਲਵੇ, ਆਕਾ ਫਰਮਾਉਂਦੇ ਨੇ ਫਿਰ ਉਹ ਨੀਂਦ ਦੀ ਵਜ੍ਹਾ ਤੋਂ ਉੱਠੇ ਨਾ ਅਤੇ ਪਾਣੀ ਦੇ ਛੱਟੇ ਮਾਰੇ ਵੀ ਚੱਲ ਇਹਦੀ ਅੱਖ ਖੁੱਲ੍ਹ ਜੇ, ਇਹਨੂੰ ਵੀ ਇਹ ਬੇਦਾਰੀ ਦੇ ਅੰਦਰ ਆ ਜਾਏ। ਆਕਾ ਫਰਮਾਉਂਦੇ ਨੇ ਅੱਲਾ ਇਹਨਾਂ ਦੋਵਾਂ ਮੀਆਂ ਬੀਵੀ 'ਤੇ ਆਪਣੀ ਰਹਿਮਤ ਦਾ ਨਜ਼ੂਲ ਫਰਮਾ। ਸਾਰੀ ਸਾਰੀ ਰਾਤ ਸੌਂ ਕੇ ਉਹ ਮਜਬੂਰ ਅਤੇ ਪਰੇਸ਼ਾਨ ਬੰਦੇ ਜਿਹੜੇ ਰਾਤ ਨੂੰ ਉੱਠ ਕੇ ਅੱਲਾ ਦੇ ਅੱਗੇ ਸਵਾਲ ਨਹੀਂ ਕਰਦੇ, ਉਹਨਾਂ ਦਾ ਫਿਰ ਰੋਣਾ ਬਣਦਾ, ਉਹਨਾਂ ਦਾ ਪਰੇਸ਼ਾਨ ਹੋਣਾ ਬਣਦਾ। ਕਿਉਂ? ਅੱਲਾ ਦੀ ਜ਼ਾਤ ਨੇ, ਨਬੀ ਪਾਕ ਨੇ ਜਿਹੜੇ ਤਰੀਕੇ ਦੱਸੇ ਨੇ ਗਮਾਂ ਤੋਂ ਨਿਜਾਤ ਪਾਉਣ ਦੇ, ਉਹਨਾਂ ਤਰੀਕਿਆਂ 'ਤੇ ਬੰਦਾ ਅਮਲ ਨਹੀਂ ਕਰਦਾ, ਉਂਜ ਸਾਰੇ ਮਹੱਲੇ ਨੂੰ, ਸਾਰੀ ਰਿਸ਼ਤੇਦਾਰੀ ਅੱਗੇ ਤਰਲੇ ਲੈਂਦਾ ਫਿਰਦਾ ਪੂਰੀ ਦੁਨੀਆ ਦੇ ਅੱਗੇ, ਪਰ ਆਪਣੇ ਰੱਬ ਦਾ ਬੂਹਾ ਖੜਕਾਉਂਦਾ ਹੀ ਨਹੀਂ। ਫਿਰ ਉਹਦੇ ਵਾਸਤੇ ਜ਼ਿਲਤਾਂ ਹੀ ਨੇ ਨਾ, ਫਿਰ ਉਹਦੇ ਵਾਸਤੇ ਪਰੇਸ਼ਾਨੀਆਂ ਹੀ ਨੇ। ਅੱਲਾਹੁ ਅਕਬਰ। ਅੱਲਾ ਪਾਕ ਪੈਗੰਬਰ ਅਲੈਹਿ ਸਲਾਤੁ ਵਸਲਾਮ ਨੇ ਰਹਿਮਤਾਂ ਦੀ ਦੁਆ ਕੀਤੀ, ਔਰ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਫਰਮਾਉਂਦੇ ਨੇ ਇੱਕ ਹੋਰ ਬੰਦੇ ਲਈ ਮੇਰੇ ਪੈਗੰਬਰ ਅਲੈਹਿ ਸਲਾਮ ਨੇ ਦੁਆ ਕੀਤੀ। ਆਕਾ ਫਰਮਾਉਂਦੇ ਨੇ ਰਹਿਮ ਅੱਲਾਹੁ ਅਈਨਨ ਬਕਤ ਮਿਲ ਖਸ਼ੀਅਤਿਲਲਾਹ। ਅੱਖ 'ਤੇ ਰਹਿਮ ਨਾਜ਼ਲ ਕਰੇ, ਅੱਲਾ ਦੀਆਂ ਰਹਿਮਤਾਂ ਹੋਣ ਉਸ ਅੱਖ ਦੇ ਉੱਤੇ ਜਿਹੜੀ ਅੱਖ ਅੱਲਾ ਦੇ ਡਰ ਤੋਂ, ਅੱਲਾ ਦੇ ਖੌਫ ਤੋਂ ਰੋ ਪੈਂਦੀ ਹੈ। ਜਿਨ੍ਹਾਂ ਅੱਖਾਂ ਦੇ ਅੰਦਰ ਅੱਲਾ ਦੇ ਖੌਫ ਦੇ ਵਜ੍ਹਾ ਤੋਂ ਆਂਸੂ ਜਾਰੀ ਹੋ ਜਾਂਦੇ ਨੇ, ਜਿਹੜੇ ਲੋਕ ਅੱਲਾ ਦੇ ਅਜ਼ਾਬਾਂ ਨੂੰ ਯਾਦ ਕਰਕੇ ਰੋਂਦੇ ਨੇ, ਅੱਲਾ ਦੀਆਂ ਸਖਤੀਆਂ, ਅੱਲਾ ਦੇ ਗੁੱਸੇ, ਅੱਲਾ ਦੀਆਂ ਨਾਰਾਜ਼ਗੀਆਂ, ਅੱਲਾ ਦੇ ਅਜ਼ਾਬਾਂ ਨੂੰ ਯਾਦ ਕਰ ਕਰਕੇ ਰੋਂਦੇ ਨੇ, ਉਹਨਾਂ ਅੱਖੀਆਂ ਲਈ ਮੇਰੇ ਨਬੀ ਨੇ ਰਹਿਮਤ ਦੀ ਦੁਆ ਕੀਤੀ ਹੈ। ਅੱਲਾ ਦੀਆਂ ਰਹਿਮਤਾਂ ਹੋਣ ਉਹਨਾਂ ਅੱਖੀਆਂ 'ਤੇ ਜਿਹੜੀਆਂ ਅੱਲਾ ਦੇ ਖੌਫ ਤੋਂ ਰੋਂਦੀਆਂ ਨੇ, ਜਿਨ੍ਹਾਂ ਨੂੰ ਆਪਣੇ ਗੁਨਾਹ ਯਾਦ ਆਉਂਦੇ ਨੇ ਅਤੇ ਸਜ਼ਾ ਅੱਲਾ ਦੀ ਯਾਦ ਕਰਕੇ ਰੋਂਦੀਆਂ ਨੇ। ਪਾਕ ਪੈਗੰਬਰ ਅਲੈਹਿ ਸਲਾਮ ਨੇ ਫਰਮਾਇਆ ਅੱਲਾ ਦੀਆਂ ਰਹਿਮਤਾਂ ਉਹਨਾਂ ਅੱਖੀਆਂ 'ਤੇ। ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੇ ਅੱਖੀਆਂ ਦੇ ਬਾਰੇ ਹੋਰ ਵੀ ਫਰਮਾਨ ਨੇ, ਹਜ਼ੂਰ ਫਰਮਾਉਂਦੇ ਨੇ ਅੱਲਾ ਪਾਕ ਨੇ ਉਸ ਅੱਖ 'ਤੇ ਜਹੰਨਮ ਦੀ ਅੱਗ ਹਰਾਮ ਕਰ ਦਿੱਤੀ ਏ ਜਿਹੜੀ ਅੱਖ ਅੱਲਾ ਦੇ ਖੌਫ ਤੋਂ ਰੋ ਪੈਂਦੀ ਹੈ। ਜਿਹੜੀਆਂ ਅੱਖਾਂ ਦੇ ਅੰਦਰੋਂ ਅੱਲਾ ਦੇ ਡਰ ਦੀ ਵਜ੍ਹਾ ਤੋਂ ਆਂਸੂਆਂ ਦੇ ਕਤਰੇ ਨਿਕਲਣ, ਉਹਨਾਂ ਅੱਖਾਂ ਨੂੰ ਜਹੰਨਮ ਦੀ ਅੱਗ ਨਹੀਂ ਜਲਾਏਗੀ। ਉਹ ਜਿਹੜੀਆਂ ਅੱਖਾਂ ਸਾਰੀ ਰਾਤ ਜਾਗ ਕੇ ਅੱਲਾ ਦੇ ਰਸਤੇ ਦੇ ਅੰਦਰ ਪਹਿਰਾ ਦੇਣ, ਇੱਕ ਅੱਖ ਜਾਗਦੀ ਹੈ ਜਿਹਨੇ ਰਾਤ ਕਿਸੇ ਦਾ ਝੁੱਗਾ ਲੁੱਟਣਾ ਹੁੰਦਾ, ਇੱਕ ਅੱਖ ਜਾਗਦੀ ਹੈ ਜਿਹਨੇ ਕਿਸੇ ਦਾ ਨੁਕਸਾਨ ਕਰਨਾ ਹੁੰਦਾ, ਇੱਕ ਅੱਖ ਜਾਗਦੀ ਹੈ ਜਿਹੜੀ ਕਿਸੇ ਬਿਮਾਰ ਦੀ ਹੋਏ, ਬਿਮਾਰਾਂ ਨੂੰ ਵੀ ਤਾਂ ਰਾਤ ਨੀਂਦ ਨਹੀਂ ਪੈਂਦੀ। ਅੱਲਾ ਦੇ ਅੱਗੇ ਦੁਆ ਹੈ ਅੱਲਾ ਸਭ ਬਿਮਾਰਾਂ ਨੂੰ ਸ਼ਿਫਾ ਦੇਵੇ। ਜਦੋਂ ਸਾਰੀ ਦੁਨੀਆ ਸੁੱਤੀ ਹੁੰਦੀ ਹੈ ਨਾ, ਇਕੱਲਾ ਵਿਚਾਰਾ ਤੜਫਦਾ, ਪਾਸੇ ਮਾਰਦਾ ਕਦੀ ਇੱਧਰ ਅਤੇ ਕਦੀ ਇੱਧਰ, ਖੁਦਾ ਦੀ ਕਸਮ ਇਹ ਕਫੀਅਤ ਸਿਰਫ ਉਹ ਹੀ ਜਾਣਦਾ ਜਿਹਨੇ ਸਾਰੀ ਰਾਤ ਤੜਫ ਤੜਫ ਕੇ ਬਿਲਕ ਬਿਲਕ ਕੇ ਗੁਜ਼ਾਰਨੀ ਹੈ। ਉਹਨੂੰ ਪੁੱਛੋ, ਰਾਤ ਪਹਾੜ ਜਿੱਡੀ ਰਾਤ ਬਣ ਜਾਂਦੀ ਹੈ। ਅੱਲਾ ਸਾਡੇ 'ਤੇ ਰਹਿਮ ਨਾਜ਼ਲ ਕਰੇ। ਇੱਕ ਰੱਖ ਹੋਵੇ
ਜਿਹੜੀ ਸੰਨ ਤੇ ਜਾਗਦੀ ਏ, ਔਰ ਇੱਕ ਅੱਖ ਹੋਵੇ ਜਿਹੜੀ ਅੱਲਾ ਦੇ ਰਾਹ 'ਚ ਪਹਿਰਾ ਦਿੰਦੀ ਏ। ਅੱਲਾ ਦੇ ਰਾਹ 'ਚ ਪਹਿਰਾ ਕੀ ਏ ਕਿ ਮੁਸਲਮਾਨ ਮੁਜਾਹਿਦੀਨ ਅੱਲਾ ਦੇ ਰਸਤੇ ਦੇ ਅੰਦਰ ਜਿਹਾਦ ਕਰਨ ਵਾਸਤੇ ਨਿਕਲਣ, ਮੁਸਲਮਾਨਾਂ ਦੀ ਮਾਲ ਜਾਨ ਦੀ ਹਿਫਾਜ਼ਤ ਵਾਸਤੇ ਇੱਕ ਬੰਦਾ ਜਾਗਦਾ ਰਹਿੰਦਾ, ਸੌਂਦਾ ਨਹੀਂ। ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਫਰਮਾਉਂਦੇ ਨੇ ਉਹ ਜਾਗਣ ਵਾਲੀ ਅੱਖ 'ਤੇ ਵੀ ਅੱਲਾ ਨੇ ਜਹੰਨਮ ਦੀ ਅੱਗ ਨੂੰ ਹਰਾਮ ਕਰ ਛੱਡਿਆ। ਇੰਨਾ ਦਰਜਾ ਉਸ ਬੰਦੇ ਦਾ ਜਿਹੜਾ ਮੁਸਲਮਾਨਾਂ ਦੀ ਹਿਫਾਜ਼ਤ ਲਈ ਪਹਿਰਾ ਦਿੰਦਾ। ਖੁਦਾ ਦੀ ਕਸਮ, ਮੇਰੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਇਸ ਕੰਮ ਦੇ ਅੰਦਰ ਸਭ ਤੋਂ ਅੱਗੇ ਨੇ। ਅੱਧੀ ਰਾਤ ਦੇ ਟਾਈਮ ਨਾ ਮਦੀਨੇ ਵਾਲਿਆਂ ਨੂੰ ਮਹਿਸੂਸ ਹੋਇਆ ਜਿਵੇਂ ਘੋੜਿਆਂ ਦੇ ਨੱਸਣ ਦੀ ਆਵਾਜ਼ ਆ ਰਹੀ ਹੈ, ਜਿਵੇਂ ਕੋਈ ਲਸ਼ਕਰ ਹਮਲਾ ਕਰਦਾ ਪਿਆ। ਲੋਕਾਂ ਦੀ ਅੱਖ ਖੁੱਲ੍ਹੀ, ਸਹਾਬਾ ਇਕਰਾਮ ਉੱਠੇ ਔਰ ਜਲਦਬਾਜ਼ੀ ਦੇ ਨਾਲ ਮਦੀਨਿਓਂ ਬਾਹਰ ਨਿਕਲੇ ਅਤੇ ਜਿੱਧਰੋਂ ਆਵਾਜ਼ ਆ ਰਹੀ ਸੀ ਨਾ ਅਤੇ ਉੱਧਰ ਨੂੰ ਦੌੜੇ। ਕਿਤੇ ਵੇਖੀਏ ਦੁਸ਼ਮਣ ਨੇ ਅਚਾਨਕ ਹਮਲਾ ਤਾਂ ਨਹੀਂ ਕਰਤਾ। ਜਦੋਂ ਇਹ ਸਾਰੇ ਲੋਕ ਮਦੀਨਿਓਂ ਬਾਹਰ ਨਿਕਲਣੇ ਨੇ ਅਤੇ ਅੱਲਾ ਦੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਮਦੀਨੇ ਦੇ ਅੰਦਰ ਦਾਖਲ ਹੋਣ ਡੈ ਨੇ, ਸਹਾਬਾ ਪਰੇਸ਼ਾਨ ਹੋ ਗਏ, ਅੱਲਾ ਦੇ ਨਬੀ ਜੀ ਰਾਤ ਦਾ ਇੰਨਾ ਟਾਈਮ ਹੋ ਗਿਆ, ਤੁਸੀਂ ਅਕੇਲੇ ਕਿਧਰੋਂ ਆ ਰਹੇ ਜੇ? ਆਕਾ ਫਰਮਾਉਂਦੇ ਨੇ ਜਿਸ ਚੀਜ਼ ਨੇ ਤੁਹਾਨੂੰ ਬੇਦਾਰ ਕੀਤਾ ਉਸੇ ਚੀਜ਼ ਦੇ ਉਸੇ ਖੌਫ ਦੀ ਵਜ੍ਹਾ ਤੋਂ, ਉਸੇ ਇਹਤਿਆਤ ਦੀ ਵਜ੍ਹਾ ਤੋਂ ਮੈਂ ਇਸ ਤਰਫ ਗਿਆ ਹਾਂ, ਮੈਂ ਇਸ ਸਰਹੱਦ ਦੀ ਤਰਫ ਗਿਆ। ਜਾਓ ਜਾ ਕੇ ਸੌਂ ਜਾਓ, ਮੁਹੰਮਦ ਤੁਹਾਡੀ ਹਿਫਾਜ਼ਤ ਲਈ ਪਹਿਲੇ ਹੀ ਪਹਿਰਾ ਦੇ ਆਇਆ ਹੈ। ਪਹਿਰੇਦਾਰ ਦਾ ਮਤਲਬ ਜਾਗਣਾ ਹੈ ਨਾ, ਵੇਖਣਾ। ਨਬੀ ਪਾਕ ਫਰਮਾਉਂਦੇ ਜੋ ਆਰਾਮ ਕਰੋ, ਜਾ ਕੇ ਮੈਂ ਵੇਖਾਇਆ, ਕੋਈ ਖਤਰਾ ਨਹੀਂ ਹੈ। ਆਕਾ ਅਲੀ ਸਲਾਮ ਨੇ ਫਰਮਾਇਆ ਅਗਰ ਮੇਰੀ ਉਮਤ ਅੰਦਰੋਂ ਕੋਈ ਬੰਦਾ ਰਾਤ ਨੂੰ ਜਾਗੇਗਾ ਜਿਹਦੇ ਨਾਲ ਮੁਸਲਮਾਨਾਂ ਦੇ ਮਾਲ ਜਾਨ ਦੀ ਹਿਫਾਜ਼ਤ ਹੋਏ, ਉਹ ਪਹਿਰਾ ਦੇਣ ਵਾਲੀ ਅੱਖ ਦੇ ਉੱਤੇ ਵੀ ਅੱਲਾ ਨੇ ਜਹੰਨਮ ਦੀ ਅੱਗ ਨੂੰ ਹਰਾਮ ਕਰ ਛੱਡਿਆ ਹੈ। ਔਰ ਪਾਕ ਪੈਗੰਬਰ ਅਲੈਹਿ ਸਲਾਮ ਫਰਮਾਉਂਦੇ ਨੇ ਆਖਰਤ ਦੇ ਅੰਦਰ ਮੈਦਾਨੇ ਮਾਸ਼ਰ ਦੇ ਅੰਦਰ ਪਰਵਰਦੀਗਾਰ ਆਪਣੇ ਅਰਸ਼ ਦੇ ਸਾਏ ਦੇ ਥੱਲੇ ਉਸ ਬੰਦੇ ਨੂੰ ਜਗਾ ਦੇਗਾ। ਵਾ ਰਜੁਲੁਨ ਜ਼ਕਰ ਅੱਲਾਹ ਖਾਲੀਅਨ ਫਫਾਜ਼ਤ ਅਈਨਾ, ਆਕਾ ਫਰਮਾਉਂਦੇ ਨੇ ਇੱਕ ਬੰਦਾ ਆਪਣੇ ਗੁਨਾਹਾਂ ਨੂੰ ਸੋਚਦਾ, ਇੱਕ ਬੰਦਾ ਆਪਣੀ ਜ਼ਿੰਦਗੀ ਦੇ ਬਾਰੇ ਸੋਚਦਾ, ਯਾਰ ਇੰਨੀ ਦੇਰ ਗੁਜ਼ਾਰ ਦਿੱਤੀ ਅੱਲਾ ਦੀਆਂ ਨਾਫਰਮਾਨੀਆਂ ਕਰਦਿਆਂ, ਇਕੱਲਾ ਬੈਠਾ ਅਤੇ ਸੋਚੀ ਜਾ ਰਿਹਾ, ਇੰਨੇ ਗੁਨਾਹ ਕਰ ਬੈਠਾ, ਕੱਲ੍ਹ ਅੱਲਾ ਨੂੰ ਕੀ ਜਵਾਬ ਦਾਂਗਾ, ਇੰਨੀਆਂ ਖਤਾਵਾਂ ਕਰ ਬੈਠਾ, ਕੱਲ੍ਹ ਅੱਲਾ ਨੂੰ ਕੀ ਜਵਾਬ ਦਾਂਗਾ। ਪਾਕ ਪੈਗੰਬਰ ਅਲੈਹਿ ਸਲਾਮ ਫਰਮਾਉਂਦੇ ਨੇ ਉਹ ਸੋਚਦਾ ਸੋਚਦਾ ਇਸ ਮੁਕਾਮ ਤੱਕ ਚਲਾ ਗਿਆ, ਇਸ ਗੁਨਾਹ ਦੀ ਆ ਸਜ਼ਾ ਏ, ਇਸ ਗੁਨਾਹ ਦੀ ਆ ਸਜ਼ਾ ਏ। ਸੋਚਦਾ ਸੋਚਦਾ ਸਜ਼ਾਵਾਂ ਦੇ ਬਾਰੇ ਸੋਚਦਾ ਰੋਣਾ ਸ਼ੁਰੂ ਹੋ ਜਾਂਦਾ, ਇਕੱਲਾ ਬੈਠਾ ਰੋਈ ਜਾ ਰਿਹਾ, ਹਾਏ ਮੈਂ ਆਪਣੀ ਜ਼ਿੰਦਗੀ ਦਾ ਕੀ ਜਵਾਬ ਦੇਵਾਂਗਾ। ਵਾ ਅਮਾ ਮਨ ਖਾਫ ਮਕਾਮ ਰੱਬੀ ਜੰਨਤਾਂ, ਆਸਮਾਨ ਵਾਲਾ ਰੱਬ ਕਹਿੰਦਾ ਇਹੋ ਜਿਹੇ ਬੰਦੇ ਲਈ ਅੱਲਾ ਨੇ ਦੋਰੀ ਜੰਨਤ ਤਿਆਰ ਕੀਤੀ ਹੈ। ਔਰ ਪਾਕ ਪੈਗੰਬਰ ਫਰਮਾਉਂਦੇ ਨੇ ਮੈਦਾਨੇ ਮਾਸ਼ਰ ਦੇ ਅੰਦਰ ਜਿਹੜਾ ਬੰਦਾ ਇਕੱਲਿਆ ਬਹਿ ਕੇ ਅੱਲਾ ਦੀ ਜ਼ਿਕਰ ਦੀ ਵਜ੍ਹਾ ਤੋਂ, ਅੱਲਾ ਦੀ ਯਾਦ ਦੀ ਵਜ੍ਹਾ ਤੋਂ ਰੋ ਪੈਂਦਾ, ਉਹਨੂੰ ਕਿਆਮਤ ਵਾਲੇ ਦਿਨ ਅੱਲਾ ਆਪਣੇ ਅਰਸ਼ ਦਾ ਸਾਇਆ ਤਾਂ ਫਰਮਾਏਗਾ। ਕਿੰਨੀਆਂ ਸ਼ਾਨਾਂ ਨੇ, ਕਿੰਨੀਆਂ ਅਜ਼ਮਤਾਂ ਨੇ, ਕਿੰਨੇ ਮੁਕਾਮ ਨੇ, ਕਿੰਨੀਆਂ ਰਿਫਤਾਂ ਨੇ, ਕਿੰਨੀਆਂ ਬੁਲੰਦੀਆਂ ਨੇ, ਕਿੰਨੀਆਂ ਅੱਲਾ ਵੱਲੋਂ ਇੱਜ਼ਤਾਂ ਨੇ। ਜਿਹੜਾ ਬੰਦਾ ਇਕੱਲਿਆ ਬਹਿ ਕੇ ਅੱਲਾ ਦੇ ਸਾਹਮਣੇ ਰੋਏ, ਅੱਲਾ ਦੀ ਕਸਮ ਦੁਨੀਆ ਦੇ ਸਾਹਮਣੇ ਰੋਣਾ ਸ਼ਰਮਿੰਦਗੀ ਦਾ ਸਬੱਬ ਬਣ ਜਾਂਦਾ। ਲੋਕ ਆਉਂਦੇ ਨੇ ਹੁਣ ਰੋ ਰਿਹਾ, ਕੋਈ ਬੰਦੇ ਆਉਂਦੇ ਨੇ ਕਿਸੇ ਦਾ ਮਜ਼ਾਕ ਉਡਾਉਣ ਵਾਸਤੇ, ਹੁਣ ਮਗਰਮੱਛ ਦੇ ਆਂਸੂ ਵਹਾ ਰਿਹਾ।
ਉਲ ਕਿਸੇ ਨੂੰ ਪਤਾ ਕੋਈ ਨਹੀਂ ਤੇਰੇ ਦਿਲ ਨੂੰ ਕੀ ਲੱਗੀ ਏ। ਲੋਕ ਤੇ ਤੇਰੀਆਂ ਆਸੂਆਂ ਦਾ ਵੀ ਮਜ਼ਾਕ ਉਡਾਉਂਦੇ ਨੇ, ਪਰ ਅੱਲਾ ਦੀ ਕਸਮ ਕੱਲਿਆਂ ਬਹਿ ਕੇ ਅੱਲਾ ਦੇ ਸਾਹਮਣੇ ਰੋਇਆ ਕਰ, ਅੱਲਾ ਤੈਨੂੰ ਜਹੰਨਮ ਤੋਂ ਵੀ ਆਜ਼ਾਦ ਕਰ ਦੇਗਾ, ਮੈਦਾਨੇ ਮਾਸ਼ਰ ਦੇ ਅੰਦਰ ਆਪਣੇ ਅਰਸ਼ ਦਾ ਸਾਇਆ ਤਾਂ ਫਰਮਾਏਗਾ। ਮੇਰੇ ਨਬੀ ਅਲੈਹਿਸਸਲਾਮ ਫਰਮਾਉਂਦੇ ਨੇ ਅੱਲਾ ਦੀਆਂ ਰਹਿਮਤਾਂ ਹੋਣ ਉਹਨਾਂ ਅੱਖੀਆਂ 'ਤੇ ਜਿਹੜੀਆਂ ਅੱਲਾਹ ਦੇ ਜ਼ਿਕਰ ਨਾਲ ਰੋ ਪੈਂਦੀਆਂ ਨੇ, ਅੱਲਾ ਦੇ ਖੌਫ ਤੋਂ ਰੋ ਪੈਂਦੀਆਂ ਨੇ। ਅੱਲਾਹੁ ਅਕਬਰ। ਅੱਲਾਹ ਪਾਕ ਪੈਗੰਬਰ ਅਲੈਹਿ ਸਲਾਤੁ ਵਸਲਾਮ ਨੇ ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ ਗੱਲਾਂ ਕੀਤੀਆਂ। ਫਿਰ ਇੱਕ ਹੋਰ ਬੰਦਾ ਜਿਹਦੇ ਬਾਰੇ ਮੇਰੇ ਆਕਾ ਫਰਮਾਉਂਦੇ ਨੇ ਅੱਲਾ ਰਹਿਮਤਾਂ ਕਰੇ ਉਸ ਬੰਦੇ 'ਤੇ ਜਿਹੜਾ ਲੋਕਾਂ ਲਈ ਆਸਾਨੀਆਂ ਕਰਦਾ, ਸੌਦਾ ਵੇਚੇ ਤੇ ਤਾਂ ਆਸਾਨੀਆਂ ਕਰਦਾ, ਖਰੀਦੇ ਤੇ ਤਾਂ ਆਸਾਨੀਆਂ ਕਰਦਾ, ਜੇ ਕੋਈ ਉਹਦੇ ਕੋਲੋਂ ਤਕਾਜ਼ਾ ਕਰਦਾ ਤੇ ਤਾਂ ਆਸਾਨੀਆਂ ਕਰਦਾ। ਮੇਰੇ ਨਬੀ ਨੇ, ਮੇਰੇ ਪੀਰ ਨੇ ਉਹਦੇ ਵਾਸਤੇ ਅੱਲਾ ਦੇ ਸਾਹਮਣੇ ਦੁਆ ਕੀਤੀ। ਖਰੀਦਣਾ ਅਗਲੇ ਵਾਸਤੇ ਆਸਾਨੀ, ਪਤਾ ਆਸਾਨੀ ਕੀ ਹੈ? ਸਾਨੂੰ ਪਤਾ ਲੱਗੇ ਇਹ ਬੰਦਾ ਮਜਬੂਰ ਹੈ, ਉਹਦੇ 'ਤੇ ਕੋਈ ਮੁਸੀਬਤ ਪੈ ਗਈ, ਅੱਲਾ ਨਾ ਕਰੇ ਕਿਸੇ 'ਤੇ ਮੁਸੀਬਤ ਪਵੇ ਅਤੇ ਉਹਨੂੰ ਆਪਣਾ ਘਰ ਬਾਰ ਆਪਣੀਆਂ ਕੀਮਤੀ ਚੀਜ਼ਾਂ ਵੇਚਣੀਆਂ ਪੈਣ। ਜਦੋਂ ਬੰਦਾ ਵੇਚਦਾ ਉਸ ਤਕਲੀਫ ਨੂੰ ਉਹ ਹੀ ਮਹਿਸੂਸ ਕਰਦਾ ਜਿਹਨੂੰ ਬੜੇ ਸ਼ੌਕ ਨਾਲ ਉਹਨੇ ਖਰੀਦਿਆ ਹੁੰਦਾ, ਪਰ ਕੋਈ ਮੁਸੀਬਤ ਪੈ ਜਾਵੇ ਅਚਾਨਕ ਤਾਂ ਵੇਚਣੀ ਪੈਂਦੀ ਹੈ। ਅਤੇ ਫਿਰ ਜਿਹਨੂੰ ਪਤਾ ਲੱਗੇ ਆਂਦਾ ਯਾਰ ਮੈਂ ਤੇ ਇੰਨੇ ਹੀ ਦੇਣੇ ਨਹੀਂ, ਹਾਲਾਂ ਇਹਨੂੰ ਪਤਾ ਹੈ ਇਹਦੀ ਵੈਲਿਊ ਕਈ ਗੁਣਾ ਜ਼ਿਆਦਾ, ਪਰ ਇਹਨੂੰ ਪਤਾ ਅਗਲਾ ਮਜਬੂਰ ਹੈ, ਇਹਨੇ ਵੇਚਣੀ ਵੇਚਣੀ ਹੈ, ਇਹਨੇ ਦੇਣਾ ਹੀ ਦੇਣਾ, ਇਹ ਸਾਡੇ ਮੁਸਲਮਾਨਾਂ ਦਾ ਕਾਨੂੰਨ ਹੈ। ਉਹ ਇਹਦੇ ਨਾਲ ਸੌਦਾ ਨਾ ਕਰੋ, ਇਹਦੇ ਨਾਲ ਰੇਟ ਨਾ ਲਾਓ, ਆਪੇ ਹੀ ਦੇ ਕੇ ਜਾਏਗਾ। ਅਤੇ ਪਾਕ ਪੈਗੰਬਰ ਫਰਮਾਉਂਦੇ ਨੇ ਲੋਕਾਂ ਦੀਆਂ ਮਜਬੂਰੀਆਂ ਤੋਂ ਫਾਇਦਾ ਹਾਸਲ ਵੀ ਤਾਂ ਲੋਕ ਕਰਦੇ ਨੇ, ਪਰ ਜੱਗਾਂ ਦੇ ਪੀਰ ਫਰਮਾਉਂਦੇ ਜਿਹੜੇ ਬੰਦੇ ਨੇ ਉਹਦਾ ਪੂਰਾ ਰੇਟ ਲਾਇਆ, ਉਹਦੇ ਲਈ ਆਸਾਨੀ ਕੀਤੀ, ਆਕਾ ਅਲੈਹਿਸ ਸਲਾਮ ਨੇ ਉਹਦੇ ਲਈ ਅੱਲਾ ਦੇ ਕੋਲੋਂ ਰਹਿਮਤ ਦਾ ਸਵਾਲ ਕੀਤਾ ਹੈ, ਅੱਲਾ ਉਸ ਬੰਦੇ 'ਤੇ ਰਹਿਮਤਾਂ ਨਾਜ਼ਰ ਕਰ ਜਿਹੜਾ ਦੁਨੀਆ ਵਾਲਿਆਂ ਲਈ ਲੋਕਾਂ ਲਈ ਆਸਾਨੀਆਂ ਕਰਦਾ। ਫਿਰ ਆਕਾ ਫਰਮਾਉਂਦੇ ਨੇ ਸੌਦਾ ਵੇਚਦਾ ਅਤੇ ਤਾਂ ਵੀ ਆਸਾਨੀਆਂ ਕਰਦਾ, ਇਹ ਉਹਨਾਂ ਲੋਕਾਂ ਵਾਸਤੇ ਬਿਲਖਸੂਸ ਬਾਤ ਹੈ ਸਮਝਣ ਵਾਲੀ ਜਿਹੜੇ ਜਾਣ ਬੁੱਝ ਕੇ ਮਾਰਕੀਟ 'ਚ ਸ਼ਾਰਟੇਜ ਕਰਦੇ ਨੇ, ਜਾਣ ਬੁੱਝ ਕੇ ਜਨਾਬ ਚੀਜ਼ ਨੂੰ ਸ਼ਾਰਟ ਕਰਕੇ ਰੇਟ ਵਧਾਉਂਦੇ ਨੇ। ਖੁਦਾ ਦੀ ਕਸਮ ਇੱਕ ਪਾਸੇ ਮੇਰੇ ਨਬੀ ਦੀ ਦੁਆ ਹੈ, ਇੱਕ ਪਾਸੇ ਦੁਨੀਆ ਦਾ ਮਾਲ ਹੈ। ਸਹਾਬਾ ਇਕਰਾਮ ਰਿਜ਼ਵਾਨੁੱਲਾਹ ਅਲੈਹਿਮ ਅਜਮਾਈਨ ਨੂੰ ਪਤਾ ਲੱਗਦਾ ਨਾ ਮਦੀਨੇ ਅੰਦਰ ਆ ਚੀਜ਼ ਸ਼ਾਰਟ ਹੈ ਅਤੇ ਫਰੀ ਵੰਡ ਦਿੰਦੇ ਸਨ। ਇਹ ਕੰਮ ਅੱਜ ਗੈਰ ਮੁਸਲਿਮ ਕਰਨ ਡਿਆ ਨੇ, ਖੁਦਾ ਦੀ ਕਸਮ ਨਾ ਦੇ ਅਸੀਂ ਮੁਸਲਮਾਨ ਰਹਿ ਗਏ ਹਾਂ, ਇਹਦੇ ਅੰਦਰ ਕੋਈ ਲੁਕ ਲਗਾ ਨਹੀਂ। ਜਿਸੇ ਸਾਡੇ ਮੁਸਲਮਾਨ ਤਾਜਰ ਨੂੰ ਪਤਾ ਲੱਗਦਾ ਲਓ ਜੀ ਚੀੜ ਛਾੜ ਹੋ ਗਈ ਹੈ, ਰਾਤੋਂ ਰਾਤ ਰੇਟ ਵਧਾ ਦਿੱਤਾ ਹੈ। ਔਰ ਮੈਂ ਵੇਖਿਆ ਆ ਥੋੜ੍ਹੇ ਦਿਨ ਹੋਏ ਨੇ ਇੱਕ ਬਜ਼ੁਰਗ ਮਸਜਿਦ 'ਚ ਆਇਆ, ਉਹਦੀ ਅੱਖੀਆਂ ਦਾ ਨੂਰ ਚਲਾ ਗਿਆ, ਦਿਨ ਵਧੇ ਵਕਤ ਉਹਨੂੰ ਨਜ਼ਰ ਨਹੀਂ ਆਉਂਦਾ। ਕਦੀ ਵੇਖਦੇ ਸਾਂ ਕਿ ਜਨਾਬ ਮਾਰਕੀਟ ਦਾ ਪਾਵਾ ਸੀ, ਕਦੀ ਜਨਾਬ ਉਹ ਮਾਰਕੀਟ 'ਚ ਬਹਿੰਦਾ ਸੀ ਅਤੇ ਲੋਕਾਂ ਨੇ ਉਹਦਾ ਨਾਂ ਤਲਵਾਰਾਂ 'ਤੇ ਛੁਰਾ ਰੱਖਿਆ ਸੀ ਵੀ ਜਿਹੜਾ ਗਾਹਕ ਇਹਦੇ ਕੋਲ ਚਲਾ ਜਾਵੇ ਉਹਦੀ ਬੜੀ ਛਿੱਲ ਲਾਉਂਦਾ। ਮੈਂ ਵੇਖਿਆ, ਵੇਖ ਕੇ ਬੜੀ ਹੈਰਾਨਗੀ ਹੋਈ ਕਿ ਖੀਰ ਬੰਦੇ ਦਾ ਕੀ ਹੈ। ਮੈਂ ਉਹਦੇ ਬਾਰੇ ਤਹਿਕੀਕ ਕੀਤੀ, ਇਹਦੇ ਬੱਚੇ ਕੀ ਨੇ, ਸਭ ਨੇ ਆਪੋ ਆਪਣੇ ਕਾਰੋਬਾਰ ਸੰਭਾਲੇ ਨੇ ਅਤੇ ਬਾਬਾ ਹੁਣ ਠੋਡੇ ਲੱਗਦਾ ਫਿਰਦਾ। ਮਸਜਿਦ 'ਚ ਆਇਆ, ਉਹਨੂੰ ਪਤਾ ਨਹੀਂ ਹੈ ਕਿ ਖੜ੍ਹਾ ਕਿੱਥੇ ਹੋਣਾ ਹੈ, ਲੋਕ ਫੜ ਕੇ ਉਹਨੂੰ ਖੜ੍ਹਾ ਪਿਆ ਕਰਦੇ ਨੇ। ਆ ਗਈ ਨਾ ਜ਼ਿੰਦਗੀ ਦਾ ਇਖਤਤਾਮ ਹੋ ਗਿਆ ਨਾ, ਸਭ ਕੁਝ ਪਿਛਲਿਆਂ ਨੇ, ਅੱਜ ਦੁਨੀਆ ਤੋਂ ਤੁਰ ਜਾਈਏ ਪਤਾ ਨਹੀਂ ਉਹਨਾਂ ਸਾਡੇ ਵਾਸਤੇ ਕੁਛ ਮੰਗਣੀ ਹੈ ਵੀ ਤਾਂ ਨਹੀਂ। ਲੇਕਿਨ ਨਬੀ ਪਾਕ ਸੱਲਾ ਫਰਮਾਉਂਦੇ ਨੇ ਅੱਲਾ ਦੀਆਂ ਰਹਿਮਤਾਂ ਹੋਣ ਉਸ ਬੰਦੇ 'ਤੇ ਜਿਹੜਾ ਸੌਦਾ ਖਰੀਦਣ ਲੱਗਿਆਂ ਵੀ ਆਸਾਨੀ ਕਰਦਾ, ਸੌਦਾ ਵੇਚਣ ਲੱਗਿਆਂ ਵੀ ਆਸਾਨੀ ਕਰਦਾ। ਚੀਜ਼ ਤੁਸੀਂ ਦੇਵੋ, ਜਾਇਜ਼ ਮੁਨਾਫਾ ਲਵੋ ਹਾਕੇ, ਪਰ ਜਾਣ ਬੁੱਝ ਕੇ ਕਿਸੇ ਦੀ ਮਜਬੂਰੀ ਤੋਂ ਫਾਇਦਾ ਉਠਾ ਕੇ ਡਬਲ ਤ੍ਰਬਲ ਰੇਟ ਵਸੂਲ ਕਰਨਾ, ਇਹ ਮੇਰੇ ਨਬੀ ਪਾਕ ਸੱਲਾ ਸਲਮ ਦੀ ਸੀਰਤ ਨਹੀਂ ਹੈ। ਕਾਸ਼ ਸਾਡੇ ਮੁਸਲਮਾਨਾਂ ਨੂੰ ਸਮਝ ਆ ਜਾਏ ਸਾਡੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ,
پر بنی اسرائیل والا صاحب یہ چیزاں ڈک ڈک کے ویچتے ہیں تو وہ اپنے گوداموں چ پہ سڑ جاتی ہیں پر کسی مارکیٹ میں آسانی پیدا نہیں کرتے۔ تیسری بات حضور فرماندے نے اللہ دیاں رحمتاں ہون اس بندے تے جدوں اودے کول کوئی تقاضا کرے وہ اودے اندر آسانی کرے۔ یہ مطلب ہے تسی کسے کولو پیسے لے نے تو تسی کسے کولو قرض لیا تو وہ جڑا بندہ قرض کھا ہے جہدے کولو تسی قرضہ لیا جہدی چیز لئی ہے تہاڈے کولو مطالبہ کردا یار میری چیز واپس کر مینوں قرض واپس کر تے اونوں ٹائم نال دے دو اونوں وقت نال دے دو وقت تو پہلا بھی دے دو تہاڈے کول چیز آ گئی ہے نا تے کوشش کرو وہ تک ٹائم نہ پہنچا دو یہ وہ آسانی ہے۔ تہاڈا وعدہ 10 تاریخ کا تہاڈے کو پیسے آ گئے نے 2 تاریخ نو تے 2 تاریخ نو ہی دے آؤ اور دنیا داری بھی چل جائے گی تے نال میرے نبی دی دعا بھی مل جائے گی اور دنیا داری بھی پوری ہو جائے گی تے نبی پاک صلی اللہ علیہ وسلم دی دعا بھی مل جائے گی۔ اور ویکھو نا اج تو بندہ کسی کو چیز لے کے جان بوجھ کے اگلے نو واپس نہیں کرتا کھجاندا ہے پھیرے مروانا ہے کل آئی پرسوں آئی اج دینا کل دینا تے دوسرے تیسرے کام کرتا پھرتا ہے پر اس مجبور نو نہیں دیندا اس پریشان نو نہیں دیندا یقیناً تنگی پیدا کر رہا ہے۔ آسانی کون پیدا کر رہا ہے جڑا آندا چلو یار پاویں وعدہ 10 تاریخ دا ہی ہے نا کوئی گل نہیں میرے کو آسانی آ گئی ہے 2-4 دن پہلو ہی دے آؤ۔ تو یقیناً جب معاشرے اسی یہ رول ادا کریں گے نا تو جن نے سانو قرضہ دیتا ہے وہ اپنے پیسے بھی وصول کرے گا تو نال سانو دعا بھی دے دے گا تو جے اسی ٹائم تو بھی مہینے 2 اگے لے جاؤں گے پھر یقیناً ساڈے واسطے بد دعا کرے گا۔ تو میرے نبی نے اس بندے لی رحمت دی دعا کیتی ہے جڑا اللہ جڑا اب بندیاں دے نال نرمی کردا ہے آسانی کردا ہے۔ اور نبی پاک صلی اللہ علیہ وسلم نے جڑی رحمت دی بات کیتی ہے نا حضور فرماندے نے اللہ دا غصہ بھی اللہ دی رحمت ختم کروا دیندی ہے۔ رب دی رحمت دی جڑی کیفیت ہے نا اللہ کسے بندے تے ناراض ہوئے انہوں عذاب دینا چاہے تے رب دی رحمت جدو کہے نا اللہ نہیں اس بندے نو بخشنا ہے انہوں معاف کرنا ہے تو اس بندے دی عمر بھر دیاں غلطیاں اللہ پل بھر دے اندر معاف کر دیتا ہے۔ حضرات اے میرے نبی صلی اللہ علیہ وسلم دا انداز طریقہ تے وطیرہ سی۔ آپ نے انفرادی طور تے بھی دعاواں کیتیاں اجتماعی طور تے بھی دعاواں کیتیاں اور اس دعاواں دا اسی اگر مصداق بننا چاہنے ہاں اسی چاہنے ہاں کہ ساڈی زندگی دے وہ دعاواں سانوں فائدہ دین تے نبی پاک دے دسے طریقے دے عمل کر لو انشاءاللہ العزیز ساری زندگی دے اندر آسانیاں آ جان گیاں۔ اللہ پاک سانو نیک اعمال کرن دی توفیق عطا فرمائے اور سیرت رسول صلی اللہ علیہ وسلم تے عمل پیرا ہون دی توفیق عطا فرمائے۔ وما علی الا البلاغ۔